लड़ीवार विचार दे विच इन दिनी राग सारंग महला पंजवां सारंग राग विच दर्ज पावन पवित्र बाणी जो पंचम पातशाह शहीदां दे सरताज धन धन साहिब श्री गुरु अर्जन देव महाराज जी द्वारा उच्चारण कीती हुई है। इस पावन पवित्र बाणी के विचार नूं सरवण कर रहे हां। सौ गुरु सारे अज की पावन पवित्र विचार आरंभ करने तो पहला मन बिरतियां करो जी एकागर दियो असीस कहो जी नानक नाम चढ़दी कला तेरे भाणे सरबत दा बलो सतनाम वाहिगुरु साहिब जी सारंग महला पंजवा नीकी राम की धुन सोए चरण कमल अनूप स्वामी जपत साधु होए नीकी राम की धुन सोए चरण कमल अनूप स्वामी जपत साधु होए रहाओ चितवता गोपाल दर्शन कलमला कड धोए जन्म मरण बेकार अंकुर हर काट छाटे खोए परा पूर्व जिसे लिखिया बिरला पाए कोए रवण गुण गोपाल करते नानका सच जोए परा पूर्व जिसे लिखिया बिरला पाए कोए रवण गुण गोपाल करते नानका सच जोए। सतगुरु धन धन साहिब श्री गुरु अर्जन देव महाराज पंचम पातशाह शहीदां दे सरताज अज दे जो पावन पवित्र शब्द की बख्शिश कर रहे हैं। ये शब्द के रहाओ वाले बंद ने नीकी राम की धुन सोए चरण कमल अनूप स्वामी जपत साधु होए। नीकी तो भाव होंदा है सोहनी वधिया सुंदर जिहड़ी परमात्मा के नाम की धुन आ ते इहदी जिहड़ी शोभा वह बहुत ज़्यादा सोहनी है क्योंकि जिहड़ी चीज़ सोहनी लगे उहनूं सुनना पसंद करता हर कोई। सो परमात्मा का नाम सुनना भी बहुत सुनने वाले सोहना लगता है। इस करके जिहड़े स्रोते ने सतगुरु गुरु अर्जन देव महाराज जी कहिंदे कि उहनां दे वास्ते परमात्मा की बाणी नाम की धुन ये बहुत सोहनी होंदी है सुंदर होंदी है ते जिहड़ा भी इस परमात्मा के सिमरन कर लैंदा उहनूं परमात्मा के ऐसे चरणों का मिलाप हो जाता जिहड़े चरण अनूप ने। ऊप कहिंदे आ उपमा नूं अनूप तो भाव जिहदी उपमा ना हो सके जिहदे बारे कोई वड्याई ना बोल के कर सके क्योंकि जदों कोई चीज़ बहुत वधिया साडियां अखां दे सामने आ जाए तो उहदी सिफत विच साडे कोल कोई अक्खर जां लफ़्ज़ ना होण ते आपां कह दिंदे आ वाह वाह तो भाव हुंदा है कि इहदी उपमा नहीं हो सकदी। इस तरह वाह गुरु तों भाव यही है कि वह गुरु वह परमात्मा जिहदे वर्गा होर कोई नहीं है तो जिहदी सिफत वास्ते साडे कोल अक्खर ही नहीं है अलफाज नहीं है वह गुरु वाह है भाव उहदे वर्गा होर कोई नहीं बहुत वड्डा बहुत प्यारा। सो सतगुरु पातशाह अज दे इस पावन पवित्र शब्द च बख्शिश कर रहे हैं सारंग महला पंजवां नीकी राम की धुन सोए। जिहड़े परमात्मा दे नाम की धुन आ जो अनाहद नाद भी जिहनूं कहा जांदा है भाव अनहद जिहदी कोई हद ना होवे अनाहद जिहड़ा अपने आप वजण वाला होवे जिहनूं कोई वजाउंदा ना होवे अनाहद जिहड़ा निरंतर वजदा होवे जिहड़ा कदे बंद ना हुंदा होवे उहनूं अनाहद नाद कहिंदे आ क्योंकि कोई भी साज आ कोई भी संगीत आ
ਉਹਨੂੰ ਵਜਾਉਣ ਵਾਲੇ ਵੀ ਹੁੰਦੇ ਆ, ਜਿਹਦੇ 'ਚ ਉਹ ਪੈਦਾ ਹੁੰਦਾ ਹੈ ਉਹ ਕੋਈ ਸਾਜ਼ ਵੀ ਹੁੰਦਾ ਆ, ਅਤੇ ਉਹਦੇ ਵਜਾਉਣ ਦੀ ਕੋਈ ਹੱਦ ਵੀ ਹੁੰਦੀ ਹੈ। ਭਾਵ ਕੋਈ 1 ਘੰਟਾ ਸਾਜ਼ ਨੂੰ ਕਿਸੇ ਨੂੰ ਵਜਾ ਸਕਦਾ, ਕੋਈ 2 ਘੰਟੇ ਵਜਾ ਸਕਦਾ, ਕੋਈ ਇਹਦੇ ਤੋਂ ਥੋੜ੍ਹਾ ਹੋਰ ਵੱਧ ਵਜਾ ਲਵੇਗਾ, ਪਰ ਕੋਈ ਨਿਰੰਤਰ ਕਿਸੇ ਸਾਜ਼ ਨੂੰ ਨਹੀਂ ਵਜਾ ਸਕਦਾ। ਜੇ ਮੰਨ ਲਓ ਕਿ ਵਜਾਉਣ ਵਾਲੇ ਦਾ ਅਭਿਆਸ ਬਹੁਤ ਜ਼ਿਆਦਾ ਵੀ ਹੋਵੇ, ਅਤੇ ਉਹ ਬੜਾ ਲੰਮਾ ਸਮਾਂ ਕਿਸੇ ਸਾਜ਼ ਨੂੰ ਵਜਾ ਲੈਂਦਾ ਹੋਵੇ, ਵਜੰਤਰੀ ਕਿਸੇ ਚੀਜ਼ ਨੂੰ, ਤਾਂ ਹੋ ਸਕਦਾ ਹੈ ਕੋਈ ਸਾਜ਼ ਜਵਾਬ ਦੇ ਜਾਵੇ, ਤੰਤੀ ਹੈ ਤਾਂ ਤਾਰ ਟੁੱਟ ਸਕਦੀ ਹੈ, ਜੇ ਹਵਾ ਵਾਲਾ ਕੇ ਉਹਦੇ ਵਿੱਚ ਕੋਈ ਆ ਸਕਦੀ ਹੈ, ਕੋਈ ਰੁਕਾਵਟ ਆ ਸਕਦੀ ਹੈ। ਇਸੇ ਤਰ੍ਹਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਆ ਕਿ ਜਿਹੜਾ ਅਨਾਹਦ ਨਾਦ ਆ ਉਹ ਇਹਨਾਂ ਨਾਦਾਂ ਵਰਗਾ ਜਾਂ ਸਾਜ਼ਾਂ ਵਰਗਾ ਨਹੀਂ, ਉਹ ਕਦੇ ਵੀ ਨਾ ਤਾਂ ਉਹਨੂੰ ਵਜਾਉਣ ਵਾਲਾ ਪਰਮਾਤਮਾ ਕਦੇ ਥੱਕਦਾ, ਅਤੇ ਨਾ ਹੀ ਉਹ ਨਾਦ ਉਹ ਸ਼ਬਦ ਕਦੇ ਸਮਾਪਤ ਹੁੰਦਾ ਹੈ, ਉਹ ਵੀ ਨਿਰੰਤਰ ਵੱਜਦਾ ਰਹਿੰਦਾ ਹੈ। ਭਾਵ ਧੁਨੀ ਤੋਂ ਭਾਵ ਹੈ, ਧੁਨ ਤੋਂ ਭਾਵ ਹੈ ਕਿ ਉਹ ਪਰਮਾਤਮਾ ਦਾ ਵੱਜਣ ਵਾਲਾ ਅਨਹਦ ਦਾ ਨਾਦ ਕਹਿੰਦੇ ਨੇ ਬਹੁਤ ਸੁੰਦਰ ਹੈ। ਨੀਕੀ ਰਾਮ ਕੀ ਧੁਨ ਸੋਏ, ਸੋਏ ਤੋਂ ਭਾਵ ਹੈ ਸੋਭਾ ਵਾਲੀ ਹੈ, ਹਰ ਕੋਈ ਉਸ ਧੁਨ ਦੀ ਉਸਤਤ ਕਰਦਾ ਹੈ। ਹਰ ਕੋਈ ਨਾਮ ਜਪਣ ਵਾਲਾ ਕਹਿੰਦਾ ਕਿ ਨਾਮ ਜਪਣ ਦਾ ਆਨੰਦ ਬੜਾ ਆਉਂਦਾ, ਜਿਹੜੇ ਰਸੀਏ ਨੇ ਨਾ ਨਾਮ ਦੇ ਉਹ ਨਾਮ ਜਪ ਜਪ ਕੇ ਰਸ ਪ੍ਰਾਪਤ ਕਰਦੇ ਆ, ਆਨੰਦ ਲੈਂਦੇ ਆ, ਅਤੇ ਉਪਮਾ ਕਰਦੇ ਆ, ਸੋਭਾ ਕਰਦੇ ਆ, ਵਡਿਆਈ ਕਰਦੇ ਆ ਇਸ ਨਾਮ ਦੀ ਧੁਨ ਦੀ। ਸੋ ਗੁਰਦੇਵ ਬਖਸ਼ਿਸ਼ ਕਰਦੇ ਨੇ, ਨੀਕੀ ਰਾਮ ਕੀ ਧੁਨ ਸੋਏ, ਚਰਨ ਕਮਲ ਅਨੂਪ ਸਵਾਮੀ। ਇਸ ਨਾਮ ਦੀ ਧੁਨ ਦੇ ਬਦੌਲਤ ਜਿਹੜੇ ਸਵਾਮੀ ਦੇ ਚਰਨ ਕਮਲ ਪ੍ਰਾਪਤ ਹੋ ਜਾਂਦੇ ਪਿਆਰਿਆਂ ਨੂੰ, ਉਹ ਬਹੁਤ ਸੁੰਦਰ ਨੇ। ਅਨੂਪ ਅਨੂਪ, ਜਿਵੇਂ ਆਪਾਂ ਪਹਿਲਾਂ ਵੀ ਸਰਵਣ ਕੀਤਾ, ਊਪ ਤੋਂ ਭਾਵ ਹੈ ਉਪਮਾ, ਅਨੂਪ ਤੋਂ ਭਾਵ ਹੈ ਉਪਮਾ ਤੋਂ ਰਹਿਤ, ਜਿਹਦੀ ਕੋਈ ਸ਼ੋਭਾ ਨਾ ਬਿਆਨ ਕਰ ਸਕਦਾ ਹੋਵੇ, ਜਿਹਦੀ ਕੋਈ ਵਡਿਆਈ ਨਾ ਬਿਆਨ ਕਰ ਸਕਦਾ ਹੋਵੇ। ਕਹਿੰਦੇ ਨੇ ਕਿ ਚਰਨ ਕਮਲ ਅਨੂਪ ਸਵਾਮੀ, ਸਵਾਮੀ ਦੇ ਸੋਹਣੇ ਚਰਨ ਕਮਲ ਜਿਹੜੇ ਆ ਨਾ, ਕੌਲ ਫੁੱਲਾਂ ਵਰਗੇ ਸੋਹਣੇ ਚਰਨ ਕਮਲ, ਉਹ ਬਹੁਤ ਅਨੂਪ ਨੇ, ਉਪਮਾ ਤੋਂ ਰਹਿਤ ਨੇ। ਇਹਨਾਂ ਚਰਨ ਕਮਲਾਂ ਦਾ ਧਿਆਨ ਧਰਿਆ ਕੀ ਪ੍ਰਾਪਤ ਹੁੰਦਾ ਹੈ? ਸਤਿਗੁਰੂ ਬਖਸ਼ਿਸ਼ ਕਰਦੇ ਨੇ, ਚਰਨ ਕਮਲ ਅਨੂਪ ਸਵਾਮੀ ਜਪਤ ਸਾਧੂ ਹੋਏ ਰਹਾਓ। ਕਹਿੰਦੇ ਨੇ ਕਿ ਇਹਨੂੰ ਇਹਨਾਂ ਚਰਨ ਕਮਲਾਂ ਦਾ ਧਿਆਨ ਧਰਨ ਵਾਲੇ, ਇਹਨਾਂ ਨੂੰ ਜਪਣ ਵਾਲੇ ਸਾਧੂ ਹੋ ਜਾਂਦੇ ਆ। ਭਾਵ ਜਿਤਨੇ ਸੰਤ ਮਹਾਤਮਾ ਸਾਧੂ ਨੇ, ਇਹ ਬਾਣੀ ਪੜ੍ਹ ਪੜ੍ਹ ਕੇ ਨਾਮ ਜਪ ਜਪ ਕੇ ਬਣੇ ਨੇ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਰਥਾਏ, ਬੇਸ਼ੱਕ ਭੱਟ ਸਾਹਿਬਾਨ ਇਸ ਗੱਲ ਦਾ ਵਰਣਨ ਕਰਦੇ ਨੇ ਕਿ ਤੁਸੀਂ ਜਨਮ ਤੋਂ ਹੀ ਬ੍ਰਹਮ ਗਿਆਨੀ ਹੋ। ਕੁਛ ਐਸੀਆਂ ਸ਼ਖਸੀਅਤਾਂ, ਐਸੇ ਗੁਰੂ ਜਨ, ਐਸੇ ਅਵਤਾਰ ਇਸ ਸ੍ਰਿਸ਼ਟੀ 'ਤੇ ਆਉਂਦੇ ਆ ਜਿਹੜੇ ਜਨਮ ਤੋਂ ਹੀ ਬ੍ਰਹਮ ਗਿਆਨੀ ਹੁੰਦੇ ਆ, ਭਾਵ ਬ੍ਰਹਮ 'ਚ ਲੀਨ ਅਤੇ ਬ੍ਰਹਮ ਦਾ ਗਿਆਨ ਧਾਰਨ ਕਰਕੇ ਹੀ ਆਉਂਦੇ ਆ ਇਸ ਸੰਸਾਰ ਦੇ ਉੱਤੇ। ਪਰ ਜਿਹੜੇ ਆਮ ਕਹਿ ਲਓ ਕਿ ਇਨਸਾਨ ਜੀਵ ਨੇ, ਉਹਨਾਂ ਦੀ ਲਿਵ ਜ਼ਰੂਰ ਜੁੜੀ ਹੁੰਦੀ ਹੈ, ਪਰ ਜਦੋਂ ਇੱਕ ਵਾਰ ਇਸ ਸੰਸਾਰ ਉੱਤੇ ਆਉਂਦੇ ਆ ਉਦੋਂ ਉਹਨਾਂ ਦੀ ਲਿਵ ਇੱਕ ਵਾਰ ਛੁੱਟ ਜਾਂਦੀ ਹੈ ਉਸ ਪਰਮਾਤਮਾ ਦੇ ਚਰਨਾਂ ਦੇ ਨਾਲੋਂ। ਜਿਵੇਂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਆ ਕਿ ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅੰਬਰ ਵਰਤਾਇਆ। ਲਿਵ ਜਦੋਂ ਛੁੱਟਦੀ ਹੈ ਤ੍ਰਿਸ਼ਨਾ ਲੱਗ ਜਾਂਦੀ, ਕਿਉਂਕਿ ਇੱਕ ਪਾਸਿਓਂ ਧਿਆਨ ਭੰਗ ਹੋਇਆ ਦੂਸਰੇ ਪਾਸੇ ਲੱਗਣਾ ਹੀ ਲੱਗਣਾ ਕਿਸੇ ਨਾ ਕਿਸੇ ਪਾਸੇ। ਤਾਂ ਹੀ ਸਿਆਣੇ ਬੰਦੇ ਪਤਾ ਕੀ ਕਹਿੰਦੇ ਆ, ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ, ਕਿਉਂਕਿ ਇਹਨੂੰ ਕੋਈ ਨਾ ਕੋਈ ਯਾਰ ਚਾਹੀਦਾ ਹੁੰਦਾ, ਜਾਂ ਚੰਗੇ ਪਾਸੇ ਲੱਗ ਜੂ ਜਾਂ ਮਾੜੇ ਪਾਸੇ ਲੱਗ ਜੂ। ਜੇ ਤਾਂ ਚੰਗੇ ਪਾਸੇ ਲੱਗਿਆ ਫਿਰ ਤਾਂ ਜਨਮ ਸਫਲਾ ਹੋ ਸਕਦਾ, ਪਰ ਜੇ ਮਾੜੇ ਪਾਸੇ ਲੱਗਿਆ ਤਾਂ ਫਿਰ ਚੰਗੇ ਪਾਸੇ ਵੱਲ ਮੁੜਨਾ ਇਹਦਾ ਬਹੁਤ ਮੁਸ਼ਕਲ ਹੋ ਜਾਂਦਾ ਹੈ, ਫਿਰ ਜੀਵਨ ਬਰਬਾਦ ਵੀ ਹੋ ਸਕਦਾ। ਸੋ ਜਿਹੜੇ ਪਰਮਾਤਮਾ ਦੇ ਪਿਆਰਿਆਂ ਦੀ ਲਿਵ ਫਿਰ ਉਸ ਪਰਿਪੂਰਨ ਪਰਮਾਤਮਾ ਦੇ ਨਾਲ ਜੁੜ ਜਾਂਦੀ ਹੈ, ਅਨਾਹਦ ਨਾਦ ਦੀ ਧੁਨ ਦੇ ਨਾਲ ਉਹਨਾਂ ਦੀ ਪ੍ਰੀਤ ਪੈ ਜਾਂਦੀ ਹੈ, ਉਹ ਇਸ ਪਰਮਾਤਮਾ ਦੇ ਨਾਮ ਨੂੰ ਜਪ ਜਪ ਕੇ ਸਾਧੂ ਹੋ ਜਾਂਦੇ ਆ। ਸਾਧੂ ਕੋਈ ਦੂਸਰੀ ਦੁਨੀਆ ਦੇ ਬਾਸ਼ਿੰਦੇ ਨਹੀਂ ਹੁੰਦੇ, ਸਾਡੇ ਵਾਂਗ ਹੀ ਇਸ ਸੰਸਾਰ ਉੱਤੇ ਆਉਂਦੇ ਆ ਇਸ ਧਰਤੀ ਉੱਤੇ, ਪਰ ਉਹਨਾਂ ਦੀ ਸਾਧਨਾ ਉਹਨਾਂ ਨੂੰ ਸਾਧੂ ਬਣਾ ਦਿੰਦੀ ਹੈ। ਪਰਮਾਤਮਾ ਦਾ ਨਾਮ ਜਪ ਜਪ ਕੇ ਸਿਮਰਨ ਕਰ ਕਰਕੇ ਉਹ ਸਾਧੂ ਬਣ ਜਾਂਦੇ ਆ, ਦੂਸਰਿਆਂ ਨਾਲੋਂ ਵਿਸ਼ੇਸ਼ ਹੋ ਜਾਂਦੇ ਆ। ਸੋ ਸਤਿਗੁਰੂ ਕਹਿੰਦੇ ਆ ਕਿ ਸਾਧੂ ਵੀ ਬਣਨਾ ਆ ਨਾ ਤਾਂ ਤੂੰ ਬਣ ਸਕਦਾ ਆ, ਪਰ ਜੇ ਤੂੰ ਪਰਮਾਤਮਾ ਦੇ ਸੋਹਣੇ ਚਰਨ ਕਮਲਾਂ ਦਾ ਧਿਆਨ ਧਰੇਗਾ ਤਾਂ ਉਨੀ ਦੇਰ ਤੂੰ ਸਾਧੂ ਨਹੀਂ ਬਣ ਸਕਦਾ। ਸਾਧੂ ਤਾਂ ਬੜੇ ਦੂਰ ਦੀ ਘਾਟੀ ਹੈ, ਇਨਸਾਨ ਇਨਸਾਨ ਹੀ ਨਹੀਂ ਬਣ ਸਕਦਾ ਜੇ ਕਿਤੇ ਉਹਦੇ ਅੰਦਰ ਦਇਆ ਧਰਮ ਨਾਮ ਦੀ
सौगात ना होवे बंदा तो बंदा ही नहीं बन सकता। साधु सतपुरश संत किवें बनना, जे बन सकता हों सतगुरु पातशाह कदे ना पशुआं नाल तुलना देंदे। वेखो किनिया उदाहरण सतगुरु पातशाह देंदे आ कि नाम तो बगैर तू लोभी कुत्ते वर्गा है, तू कामी हाथी वर्गा है, तू तृष्णालु मछी वर्गा है। बहुत सारिया सुनिए घर में आने वाले कां वर्गा है, विष्टाधारी वर्गा, बड़िया उदाहरण सतगुरु पातशाह ने दित्तियां ने। सो इस तरीके दे नाल सतगुरु कहिंदे आ कि जिवें बिरती भटक के दूसरे पासे चली जाती है, इस तरह जिहड़ी बिरती है जे परमात्मा के चरणों के नाल जुड़ जाए तो फिर परमात्मा की रहमत भी हो जाती है। तो जितों तक अनूप की गल है, अनूप की कि वह उपमा तो रहित है, जे आप ऐसे उपमा तो रहित परमात्मा की सिफत सलाह गुरबाणी के अनुसार करांगे तां हो सकती है, वरना कोई अखर कोई अल्फाज है ही नहीं जिहड़ी उस परमात्मा की सुंदरता नूं बयान कर सकन। हाँ, उहदे प्रति प्रीत हो सकती है, मन में प्यार जाग सकता है, नाम जपन वाले उहदे जगासू उहदे दीवाने हो सकते हैं, उहदे नाम नूं जप जप के मस्ती विच लीन मस्ताने हो सकते हैं। पर जे कोई कहे कि उहदी संपूर्ण उपमा बयान कर देणगे तां सतगुरु कहिंदे आ कि उपमा तो रहित है। गुरदेव पातशाह जी बचन हुणे सुखमनी साहिब दे सुण के हटे हाँ उपजी प्रीत प्रेम रस चाओ। कहिंदे ने कि जिन्हां दे अंदर प्रीत उपजदी आ ना उहनां दे अंदर प्रेम जागदा, उपजी प्रीत प्रेम रस चाओ। पढ़न नूं आपां दवा दा छेती छेती भावें पढ़ जाइए, पर तीन दातां की गल सतगुरु पातशाह जी ने प्रीत उपजन दे नाल जदों प्यार जागत हुंदा ना प्रीत बन जाती है, सांझ बन जाती है गुरु दे नाल जां रब जी दे नाल, तां कहिंदे आ कि तां प्रेम रस चाओ, प्रेम अंदर आ जाता है, नाम जपन का रस आने लग पैंदा है, अंदर गुरु के दर्शन का चा जाग पैंदा, फिर चा जागदा है कि असी गुरु के दर्शन करिए। फिर कहिंदे आ कि मन तन अंतर यही सवाओ, तो परमात्मा के प्यार के मन के तन के अंदर यही स्वार्थ रह जाता है जिहड़ा उपर असी सरवण किया, असी परमात्मा के चरणों लीन होइए भेद होइए उहदे गुण गाइए, होर कोई स्वार्थी नहीं रह जाता। नेत्रों पेख दर्श सुख होए, उन्हां दे नेत्रां नूं गुरु के दर्शन करके सुख प्राप्त हुंदा, वह सुखी महसूस करते हैं कि असी सतगुरां के दर्शन किए, सानूं दर्शन प्राप्त हो गया। नेत्रों पेख दर्श सुख होए, मन बिगसै साध चरण धोए, उन्हां दा मन खिड़दा आ साध जनां दे चरण धो के, भाव चरणा की सेवा करके, चरणा विच बैठ के साध संगत दे, सो मन खिड़दा आ। सो अगे कहिंदे आ भगत जना कै मन तर रंग, जिहड़े परमात्मा दे प्यारे भगत ने उहनां दे मन विच वी ते तन उत्ते वी परमात्मा दे नाम दा रंग चढ़ जांदा है, कल्ले तन उत्ते नहीं कि लिबास धारण कर लिया मन कोरा रह गया, ऐसा नहीं हुंदा। जिहड़ा परमात्मा दा सिमरन करदा है ना उहदे मन नूं वी ते तन नूं वी रंग चढ़ जांदा है। भगत जना कै मन तन रंग, बिरला को पावै संग, ऐसे परमात्मा के प्यारियों का कोई विरला ही संग प्राप्त कर सकता है। कोई संगियों के नाल तो भीड़ा तुर पैंदियां, रब तो तोड़ के दूसरे पासे लाने वाले दे नाल तो समूह रल जाते हैं, पर परमात्मा के प्यारियों के नाल कदे भीड़ा नहीं तुरिया। मस्कीन साहब एक बड़ा प्यारा वचन करया करते सन, कहिंदे ने कि बहुते सियाणियां की भीड़ नहीं हुंदी, ते बहुती भीड़ विच बहुते सियाणे नहीं हुंदे, भाव भीड़ उजड़ लोगों की भी हो सकती है, उजड़ तो भाव है कि जिन्होंने अगल मौत कोई ना हो, वो एक दूजे के रीसो रीसी मगर लग के तुर पैणगे, पर जिहड़े परमात्मा के प्यारे ने ज़्यादातर उन्होंने इदा ही विचरना पैंदा है, इकलापा एकांत, तां ही परमात्मा के परथाए जां रब जी के परथाए कोई विरले जान पाउंदे आ, बहुते नहीं जान पाउंदे। सतगुरु कहिंदे कि बिरला को पावै संग, एक बस्त दीजै कर माया, जिन्हों वो परमात्मा एक नाम रूपी वस्तु दे देवे माया तो भाव तरस करके मेहर करके, एक बस्त दीजै दीजै कर माया, गुर प्रसाद नाम जप लाया, उन्हां गुरु की कृपा दे नाल नाम जपया। फिर अगे जा कहिंदे कि ताकि उपमा कही ना जाए,
ਜਿਹੜਾ ਤੇ ਆਪਾਂ ਰਹਾਉ ਵਾਲੇ ਬੰਦ ਵਿੱਚ ਸਰਵਣ ਕੀਤਾ ਹੈ ਨਾ ਕਿ ਚਰਨ ਕਮਲ ਅਨੂਪ ਸਵਾਮੀ ਉਪਮਾ ਤੋਂ ਰਹਿਤ, ਜਿਹੜੇ ਪਰਮਾਤਮਾ ਦੇ ਪਿਆਰੇ ਨਾਮ ਜਪਣ ਲੱਗ ਪੈਂਦੇ ਆ ਨਾ ਉਹਨਾਂ ਦੀ ਵੀ ਉਪਮਾ ਨਹੀਂ ਬਿਆਨ ਕੀਤੀ ਜਾ ਸਕਦੀ। ਤਾਂ ਕਿ ਉਪਮਾ ਕਹੀ ਨਾ ਜਾਏ, ਨਾਨਕ ਰਹਿਆ ਸਰਬ ਸਮਾਏ, ਜਿਹਦੀ ਉਪਮਾ ਨਹੀਂ ਬਿਆਨ ਕੀਤੀ ਜਾ ਸਕਦੀ ਅਤੇ ਜਿਹਦੇ ਪਿਆਰਿਆਂ ਦੀ ਵੀ ਉਪਮਾ ਨਹੀਂ ਬਿਆਨ ਕੀਤੀ ਜਾ ਸਕਦੀ। ਸਤਿਗੁਰੂ ਕਹਿੰਦੇ ਆ ਕਿ ਨਾਨਕ ਰਹਿਆ ਸਰਬ ਸਮਾਏ, ਉਹ ਪਰਮਾਤਮਾ ਹੀ ਨਾਨਕ ਜੀ ਸਾਰਿਆਂ ਵਿੱਚ ਸਮਾਇਆ ਹੋਇਆ ਹੈ ਇੱਕ ਸਮਾਨ, ਪਰ ਉਹਨੂੰ ਵਿਰਲਾ ਬੁੱਝ ਪਾਉਂਦਾ ਹੈ ਜਿਹਦੇ ਉੱਤੇ ਸਤਿਗੁਰੂ ਦੀ ਕਿਰਪਾ ਹੋਵੇ, ਦਇਆ ਹੋਵੇ, ਜਿਹਦੇ ਉੱਤੇ ਸਤਿਗੁਰੂ ਤਰਸ ਕਰੇ। ਸੋ ਸਤਿਗੁਰੂ ਬਖਸ਼ਿਸ਼ ਕਰਦੇ ਨੇ ਕਿ ਚਰਨ ਕਮਲ ਅਨੂਪ ਸਵਾਮੀ ਜਪਤ ਸਾਧੂ ਹੋਏ ਰਹਾਓ। ਕਹਿੰਦੇ ਨੇ ਕਿ ਜਪਦਿਆਂ ਸਾਧੂ ਹੋ ਜਾਈਦਾ ਹੈ। ਚਿਤਵਤਾ ਗੋਪਾਲ ਦਰਸ਼ਨ, ਜਿਹੜੇ ਆਪਣੇ ਮਨ ਦੇ ਵਿੱਚ ਗੋਪਾਲ ਦੇ ਦਰਸ਼ਨਾਂ ਨੂੰ ਚਿਤਵਦੇ ਆ, ਗੋਪਾਲ ਤੋਂ ਭਾਵ ਪ੍ਰਿਥਵੀ ਦੇ ਮਾਲਕ ਪਰਮੇਸ਼ਰ ਦੇ ਦਰਸ਼ਨ, ਜਿਨ੍ਹਾਂ ਦੇ ਮਨ ਦੇ ਵਿੱਚ ਇਹ ਚਿਤਵਨੀ ਲੱਗੀ ਰਹਿੰਦੀ ਆ ਕਿ ਸਾਨੂੰ ਵੀ ਦਰਸ਼ਨ ਹੋਣਗੇ ਪਰਮਾਤਮਾ ਜੀ ਦੇ, ਰੱਬ ਜੀ ਦੇ, ਅਤੇ ਗੁਰੂ ਦੀ ਦਇਆ ਹੋ ਜਾਂਦੀ, ਤਰਸ ਹੋ ਜਾਂਦਾ ਹੈ, ਅਤੇ ਇਸ ਆਰ ਵਿੱਚ ਉਹ ਲੱਗ ਜਾਂਦੇ ਆ ਅਤੇ ਹਮੇਸ਼ਾ ਹੀ ਚੇਤੇ ਕਰਦੇ ਰਹਿੰਦੇ ਆ ਕਿ ਮੇਰੇ ਮਾਲਕ ਦੇ ਦਰਸ਼ਨ ਕਿਹੋ ਜਿਹੇ ਹੋਣਗੇ, ਮੈਨੂੰ ਜਦੋਂ ਦੀਦਾਰ ਪ੍ਰਾਪਤ ਹੋਣਗੇ ਮੇਰੇ ਮਾਲਕ ਦੇ, ਤਾਂ ਉਦੋਂ ਮੇਰੀ ਅਵਸਥਾ ਕੀ ਹੋਵੇਗੀ, ਕਿਹੋ ਜਿਹਾ ਆਨੰਦ ਹੋਵੇਗਾ। ਉਹ ਇਹਨੂੰ ਕਹਿੰਦੇ ਆ ਚਿਤਵਨਾ। ਜਿਵੇਂ ਆਪਾਂ ਕੋਈ ਵੀ ਕੰਮ ਹੋਣ ਤੋਂ ਪਹਿਲਾਂ ਕਿੰਨੇ ਖਿਆਲ ਸਾਡੇ ਮਨ 'ਚ ਆਉਂਦੇ ਆ ਕਿ ਇੱਦਾਂ ਹੋਵੇਗਾ, ਉੱਦਾਂ ਹੋਵੇਗਾ, ਕਿਸੇ ਨੂੰ ਮਿਲਣਾ ਹੋਵੇ, ਜਾਣਾ ਹੋਵੇ, ਬੜੀ ਤਰ੍ਹਾਂ ਦੇ ਖਿਆਲ ਆਉਂਦੇ ਆ, ਇੱਦਾਂ ਮਿਲੂਗਾ, ਚੰਗੇ ਵੀ ਆਉਂਦੇ ਆ, ਮਾੜੇ ਵੀ ਆਉਂਦੇ ਆ, ਖੁਸ਼ ਹੋ ਕੇ ਮਿਲੇਗਾ ਜਾਂ ਮੱਥੇ ਵੱਟ ਪਾ ਕੇ ਮਿਲੇਗਾ, ਬਹੁਤ ਸਾਰਾ। ਅਤੇ ਜਿਹੜਾ ਵੀ ਖਿਆਲ ਆ ਜਾਂਦਾ ਉਹਨੂੰ ਫਿਰ ਆਪਾਂ ਅੱਗੇ ਲੈ ਕੇ ਤੁਰ ਪੈਂਦੇ, ਜੇ ਚੰਗਾ ਆ ਜਾਵੇ ਤਾਂ ਫਿਰ ਚੰਗੀਆਂ ਗੱਲਾਂ ਨਾਲ ਦੀ ਨਾਲ ਤੁਰੀਆਂ ਆਉਣਗੀਆਂ, ਫਿਰ ਇੱਦਾਂ ਹੋਵੇਗਾ, ਫਿਰ ਇੱਦਾਂ ਹੋਵੇਗਾ, ਫਿਰ ਮੈਂ ਇੱਦਾਂ ਗੱਲ ਕਰੂੰ। ਅਤੇ ਜੇ ਕਿਤੇ ਮਾੜਾ ਖਿਆਲ ਆ ਜਾਵੇ ਉਸ ਤਰੀਕੇ ਦੇ ਨਾਲ, ਮੈਂ ਕਿੰਨਾ ਕੁ ਚਿਰ ਉੱਥੇ ਰੁਕਣਾ, ਕੋਈ ਬੈਠਣ ਖਲਾਉਣ ਵਾਸਤੇ ਵੀ ਕਹੂਗਾ ਕਿ ਨਹੀਂ ਕਹੂਗਾ। ਬਸ ਇਹ ਵਿਚਾਰਾਂ ਦਾ ਵੇਗ ਹੈ ਜਿਹੜੇ ਪਾਸੇ ਨੂੰ ਚੱਲ ਪੈਂਦਾ। ਸੋ ਸਤਿਗੁਰੂ ਕਹਿੰਦੇ ਆ ਕਿ ਇਹ ਹੈ ਚਿਤਵਣੀ, ਚਿਤਵਣਾ ਉਸ ਪਰਮਾਤਮਾ ਨੂੰ। ਜੇ ਸਾਡੇ ਮਨ ਦੇ ਵਿੱਚ ਚਿਤਵਣੀ ਲੱਗ ਗਈ ਨਾ ਕਿ ਕੀਵਤਾ ਰੱਬ ਨੇ ਮਿਲਣਾ ਕਿ ਨਹੀਂ ਮਿਲਣਾ, ਕੀਵਤਾ ਹੈਗਾ ਨਹੀਂ ਹੈਗਾ, ਕੀਵਤਾ ਮੈਨੂੰ ਦਰਸ਼ਨ ਹੋਣੇ ਆ ਕਿ ਨਹੀਂ ਹੋਣੇ, ਫਿਰ ਖਿਆਲ ਉਸ ਤਰੀਕੇ ਦੇ ਚੱਲ ਪੈਣੇ ਆ। ਅਤੇ ਜੇ ਸਾਡੇ ਮਨ ਦੇ ਵਿੱਚ ਇਹ ਵਿਚਾਰ ਆ ਗਏ ਨਾ ਕਿ ਪਰਮਾਤਮਾ ਹੈ, ਯਕੀਨਨ ਨਿਸ਼ਚੈ ਵਾਚਕ ਅਸੀਂ ਪਰਮਾਤਮਾ ਦੀ ਭਗਤੀ ਸ਼ੁਰੂ ਕਰ ਦਿੱਤੀ, ਨਿਸ਼ਚੈ ਕਰ ਆਪਣੀ ਜੀਤ ਕਰੋ ਵਾਲੀ ਭਾਵਨਾ ਬਣਾ ਕੇ ਕਿ ਅਸੀਂ ਰੱਬ ਜੀ ਨੂੰ ਮਿਲਣਾ ਹੈ, ਮਿਲਾਉਣਾ ਕਦੋਂ ਉਹਨੇ ਇਹ ਉਹਨੂੰ ਪਤਾ ਹੋਵੇ, ਤਾਂ ਫਿਰ ਉਸ ਕਿਸਮ ਦੇ ਵਿਚਾਰ ਅੰਦਰ ਚੱਲ ਪੈਣਗੇ। ਇਹ ਹੈ ਚਿਤਵਨੀ ਜਿਹੜੀ ਸਾਡੇ ਅੰਦਰ ਚੱਲਣੀ ਚਾਹੀਦੀ ਹੈ, ਜਿਹੜੇ ਇਸ ਤਰੀਕੇ ਦੇ ਨਾਲ ਪਰਮਾਤਮਾ ਦੇ ਦਰਸ਼ਨਾਂ ਨੂੰ ਚਿਤਵਦੇ ਆ। ਚਿਤਵਤਾ ਗੋਪਾਲ ਦਰਸ਼ਨ, ਫਿਰ ਉਹ ਕੀ ਕਰਦੇ ਆ, ਕਲਮਲਾ ਕੱਢ ਧੋਏ, ਕਹਿੰਦੇ ਉਹ ਆਪਣੇ ਅੰਦਰੋਂ ਨਾ ਕਲਮਲਾ ਤੋਂ ਭਾਵ ਹੈ ਵਿਕਾਰਾਂ ਦੀ ਮੈਲ ਨੂੰ ਬਾਹਰ ਕੱਢ ਦਿੰਦੇ ਆ ਧੋ ਧੋ ਕੇ, ਜਿਵੇਂ ਧੋਬੀ ਘਾਟ ਦੇ ਉੱਤੇ ਧੋਬੀ ਕੱਪੜੇ ਖੜਕੇ ਧੋਂਦੇ ਆ ਨਾ, ਬਹੁਤੇ ਥਾਵਾਂ ਤੋਂ ਉਹਦੇ ਖਤਮ ਹੋ ਗਏ, ਪਰ ਬਹੁਤ ਸਾਰੇ ਐਸੇ ਹਨ ਜਿੱਥੇ ਅਜੇ ਵੀ ਧੋਬੀ ਘਾਟ ਹੈਗੇ ਆ। ਲੋਕ ਧੋਬੀਆਂ ਨੂੰ ਆਪਣੇ ਕੱਪੜੇ ਧੋਣ ਵਾਸਤੇ ਦੇ ਦਿੰਦੇ ਆ, ਤੋ ਫਿਰ ਘਾਟ 'ਤੇ ਜਾ ਕੇ ਫਿਰ ਜਿਹੜੇ ਤਰੀਕੇ ਨਾਲ ਧੋਂਦੇ ਆ, ਇਸੇ ਤਰ੍ਹਾਂ ਕਹਿੰਦੇ ਨੇ ਕਿ ਜਿਹੜਾ ਪਰਮਾਤਮਾ ਦੇ ਪਿਆਰੇ ਨੇ ਉਹ ਸਾਧ ਸੰਗਤ ਰੂਪੀ ਘਾਟ ਉੱਤੇ ਜਾ ਕੇ, ਸਾਡੇ ਵਾਸਤੇ ਘਾਟ ਕਿਹੜਾ ਆ, ਸਾਧ ਸੰਗਤ ਰੂਪੀ ਘਾਟ ਆ ਜਿੱਥੇ ਆਪਾਂ ਇਸ ਵੇਲੇ ਵਿਰਾਜੇ ਹੋਏ ਹਾਂ, ਸਾਧ ਸੰਗਤ ਰੂਪੀ ਘਾਟ ਉੱਤੇ ਜਾ ਕੇ ਨਿਸ਼ਚੇ ਰੂਪੀ ਪਟੜੇ ਉੱਤੇ ਰੱਖ ਕੇ। ਨਿਸ਼ਚਾ ਕੀ ਹੁੰਦਾ, ਭਰੋਸਾ, ਵਿਸ਼ਵਾਸ, ਜਿਵੇਂ ਉੱਥੇ ਪਟੜਾ ਹੁੰਦਾ ਨਾ, ਜਿਵੇਂ ਆਮ 'ਚ ਬੱਚਿਆਂ ਦੇ ਲਾਗੇ ਕੋਈ ਕਈ ਵਾਰ ਚੌੜਾ ਥੋੜ੍ਹਾ ਜਿਹਾ ਥਾਂ ਬਣਾਇਆ ਹੁੰਦਾ ਲੇਡੀਜ਼ ਵੇਲੇ ਧੋਣ ਵਾਸਤੇ, ਇਸੇ ਤਰ੍ਹਾਂ ਧੋਬੀ ਘਾਟ ਦੇ ਉੱਤੇ ਇੱਕ ਪਟੜਾ ਬਣਿਆ ਹੁੰਦਾ ਫਰਸ਼ ਜੀ, ਸੋ ਉਹਦੇ ਉੱਤੇ ਉਹ ਰੱਖ ਲੈਂਦੇ ਆ ਕੱਪੜੇ ਨੂੰ। ਕਹਿੰਦੇ ਨੇ ਕਿ ਆਪਾਂ ਕੀ ਕਰਨਾ, ਸਾਧ ਸੰਗਤ ਰੂਪੀ ਘਾਟ ਉੱਤੇ ਜਾ ਕੇ ਨਿਸ਼ਚੇ ਰੂਪੀ ਪਟੜੇ ਉੱਤੇ ਰੱਖ ਕੇ ਨਾਮ ਰੂਪੀ ਸਾਬਣ ਲਾ ਕੇ, ਪਾਪ ਧੋਣ ਦਾ ਤਰੀਕਾ, ਜਿਵੇਂ ਸਤਿਗੁਰੂ ਪਾਤਸ਼ਾਹ ਕਹਿੰਦੇ ਆ ਕਿ ਮੂਤ ਪਲੀਤੀ ਕੱਪੜ ਹੋਏ ਦੇ ਸਾਬਣ ਲਈ ਆ ਉਹ ਧੋਏ, ਸਤਿਗੁਰੂ ਕਹਿੰਦੇ ਆ ਕਿ ਭਰੀਏ ਮਤ ਪਾਪਾਂ ਕਹਿ ਸੰਗ, ਉਹ ਧੋਪੈ ਨਾ ਵੈ ਕਹਿ ਰੰਗ। ਤਾਂ ਸਤਿਗੁਰੂ ਕਹਿੰਦੇ ਆ ਕਿ ਨਿਸ਼ਚੇ ਰੂਪੀ ਪਟੜੇ ਉੱਤੇ ਰੱਖ ਕੇ ਨਾਮ ਰੂਪੀ ਸਾਬਣ ਲਾ ਕੇ ਪ੍ਰੇਮ ਰੂਪੀ ਜਲ ਨਾਲ ਧੋਣਾ, ਪ੍ਰੇਮ ਰੂਪੀ ਜਲ ਦੇ ਨਾਲ। ਫਿਰ ਇਹਦੇ ਨਾਲ ਹੋਰ ਕੀ ਕਰਨਾ ਹੈ, ਧੋ ਧੋ ਕੇ ਜੁਗਤੀਆਂ ਰੂਪੀ ਮੁੱਕੀਆਂ ਦੇ ਨਾਲ, ਜਿੱਦਾਂ ਕੱਪੜਾ ਧੋਣ ਲੱਗਿਆਂ ਨੂੰ ਫਿਰ ਮੁੱਕੀਆਂ ਵੀ ਮਾਰੀਆਂ ਜਾਂਦੀਆਂ ਕੱਪੜੇ ਨੂੰ,
ਜਿਹੜੀਆਂ ਗੁਰਬਾਣੀ ਸਾਨੂੰ ਜੁਗਤੀਆਂ ਦੱਸਦੀ ਹੈ। ਜੁਗਤੀਆਂ ਕੀ ਨੇ? ਸੰਜਮ ਜਿਹੜੇ ਕਿਸਮ ਦੇ ਗੁਰਬਾਣੀ ਰੱਖਣ ਵਾਸਤੇ ਕਹਿੰਦੀ ਹੈ, ਜਿਹੋ ਜਿਹਾ ਸਾਡੀ ਅਵਸਥਾ ਹੋਣੀ ਚਾਹੀਦੀ, ਉਹ ਨੇ ਜੁਗਤੀਆਂ ਰੂਪੀ ਮੁੱਕੀਆਂ। ਜਿਵੇਂ ਕੱਪੜੇ ਨੂੰ ਮੁੱਕੀਆਂ ਮਾਰ ਮਾਰ ਕੇ ਧੋਈਦਾ ਆ, ਇਸੇ ਤਰ੍ਹਾਂ ਜੁਗਤੀਆਂ ਰੂਪੀ ਮੁੱਕੀਆਂ ਦੇ ਨਾਲ ਕੱਪੜੇ ਨੂੰ ਕਲਮਲਾ ਭਾਵ ਪਾਪਾਂ ਰੂਪੀ ਮੈਲ ਨੂੰ ਧੋ ਧੋ ਕੇ ਬਾਹਰ ਕੱਢ ਦੇਣਾ। ਬਿਲਕੁਲ ਉਹ ਕੱਪੜੇ ਧੋਣ ਵਰਗੀ ਕਿਰਿਆ, ਕਿਉਂਕਿ ਸਤਿਗੁਰੂ ਪਾਤਸ਼ਾਹ ਨੇ ਨਾ ਬੜੀਆਂ ਉਦਾਹਰਨਾਂ ਐਸੀਆਂ ਦਿੱਤੀਆਂ ਜਿਹੜੀਆਂ ਅਸੀਂ ਰੋਜ਼ ਕੰਮ ਕਰਦੇ ਹਾਂ। ਇਹ ਭਗਤ ਸਾਹਿਬਾਨ ਜੀ ਦੇ, ਨਾਮਦੇਵ ਜੀ ਦੇ, ਤਰਲੋਚਨ ਜੀ ਦੇ ਸਵਾਲ ਜਵਾਬ ਨੇ ਕਿ ਨਾਮਦੇਵ ਜੀ ਨੂੰ ਕਹਿੰਦੇ ਆ ਤਰਲੋਚਨ ਜੀ ਆ ਕੇ ਕਿ ਮੈਨੂੰ ਤਾਂ ਨਾਮਾ ਜਿਹੜਾ ਹੈ ਮਾਇਆ ਵਿੱਚ ਮੋਇਆ ਹੀ ਲੱਗਦਾ ਹਰ ਵੇਲੇ, ਕੀ ਆ ਦਰੀਆਂ ਹੀ ਹੁੰਦਾ ਰਹਿੰਦਾ ਹੈ, ਖੱਡੀ ਕਦੀ ਇਹਨੂੰ ਕਰ ਲਈ, ਕਦੇ ਉਹਨੂੰ ਕਰ ਲਈ, ਕਦੀ ਨਾਮ ਜਪਦੇ ਤਾਂ ਵੇਖਿਆ ਜੀ। ਅਤੇ ਭਗਤ ਜੀ ਨੇ ਅੱਗੋਂ ਕਹਿ ਦਿੱਤਾ ਕਿ ਸਾਡਾ ਤਰੀਕਾ ਇਹ ਹੈ ਜੋ ਗੁਰੂ ਸਾਹਿਬ ਨੇ, ਰੱਬ ਜੀ ਨੇ ਸਾਨੂੰ ਸਮਝਾਇਆ ਕਿ ਹੱਥਾਂ ਪੈਰਾਂ ਦੇ ਨਾਲ ਕੰਮ ਕਰਨਾ ਅਤੇ ਚਿੱਤ ਜਿਹੜਾ ਉਹ ਨਿਰੰਜਨ ਦੇ ਨਾਲ ਜੋੜ ਕੇ ਰੱਖਣਾ ਕਰਤਾਰ ਦੇ ਨਾਲ। ਫਿਰ ਸਤਿਗੁਰੂ ਪਾਤਸ਼ਾਹ ਨੇ ਵੇਖੋ ਉਦਾਹਰਨਾਂ ਦਿੱਤੀਆਂ, ਜਿਵੇਂ ਬੱਚੇ ਪਤੰਗ ਚੜਾਉਂਦੇ ਹੋ, ਹਾਣੀ ਲਏ ਕਾਗਜ਼, ਕਾਟੀ ਲਏ ਗੁੱਡੀ ਵਾਲਾ ਸ਼ਬਦ ਜਿਹੜਾ ਆਪਾਂ ਅਕਸਰ ਹੀ ਸਰਵਣ ਕਰਦੇ ਹਾਂ। ਕਾਗਜ਼ ਲਿਆ ਕੇ ਬੱਚਾ ਗੁੱਡੀ ਕੱਟਦਾ ਆ, ਉਹਦੇ ਨਾਲ ਡੋਰ ਬੰਨਦਾ ਆ, ਉਹਨੂੰ ਆਕਾਸ਼ ਉੱਤੇ ਚੜ੍ਹਾ ਦਿੰਦਾ ਆ, ਨਾਲ ਸਾਥੀਆਂ ਨਾਲ ਗੱਲਾਂ ਵੀ ਕਰੀ ਜਾਂਦਾ ਆ, ਡੋਰੀ ਨੂੰ ਹੱਥ ਵਿੱਚ ਰੱਖਦਾ, ਪਤੰਗ ਜਿਹੜੀ ਅਸਮਾਨ ਉੱਤੇ ਉੱਡਦੀ ਰਹਿੰਦੀ ਹੈ। ਇਸੇ ਤਰ੍ਹਾਂ ਜਿਹੜੇ ਪਰਮਾਤਮਾ ਦੇ ਪਿਆਰੇ ਨੇ ਉਹ ਪਰਮਾਤਮਾ ਦੇ ਨਾਲ ਸੁਰਤ ਰੂਪੀ ਡੋਰੀ ਨੂੰ ਜੋੜੀ ਰੱਖਦੇ ਆ, ਕਾਰ ਵਿਹਾਰ ਵੀ ਕਰੀ ਜਾਂਦੇ ਆ, ਕਿੱਤਾ ਵੀ ਕਰੀ ਜਾਂਦੇ ਆ, ਕੰਮ ਵੀ ਕਰੀ ਜਾਂਦੇ ਆ, ਨਾਮ ਵੀ ਜਪੀ ਜਾਂਦੇ, ਸਿਮਰਨ ਵੀ ਕਰਦੇ, ਉਹਨਾਂ ਦੀ ਹਾਜ਼ਰੀ ਇਸੇ ਤਰੀਕੇ ਨਾਲ ਲੱਗ ਜਾਂਦੀ। ਸੋ ਇਸ ਤਰੀਕੇ ਦੇ ਨਾਲ ਸਤਿਗੁਰੂ ਪਾਤਸ਼ਾਹ ਨੇ ਬੜੀਆਂ ਹੀ ਉਦਾਹਰਨਾਂ ਦਿੱਤੀਆਂ ਨੇ। ਇੱਕ ਜਲ ਲਿਆਉਣ ਵਾਲੀ ਜਿਹੜੀ ਉਹਦਾ ਉਦਾਹਰਨ ਦਿੱਤੀ ਕਿ ਪੰਜ ਕੋਹ ਤੋਂ ਜਾ ਕੇ ਜਲ ਲਿਆਉਂਦੀ ਹੈ, ਗਾਗਰ ਸਿਰ 'ਤੇ ਰੱਖੀ ਹੁੰਦੀ ਹੈ, ਸਹੇਲੀਆਂ ਨਾਲ ਗੱਲਾਂ ਵੀ ਕਰੀ ਜਾਂਦੀ ਹੈ ਅਤੇ ਪਾਣੀ ਵੀ ਨਹੀਂ ਡੁੱਲਣ ਦਿੰਦੀ, ਇੰਨੀ ਇਕਾਗਰਤਾ, ਇੰਨੀ ਲੀਨਤਾ ਉਹਦੇ ਜਲ ਲਿਆਉਣ ਦੀ ਕਿਰਿਆ ਦੇ ਵਿੱਚ, ਉਹਦੀ ਉਦਾਹਰਨ ਦਿੰਦੇ। ਕੱਲ੍ਹ ਵੀ ਆਪਾਂ ਸਰਵਣ ਕੀਤਾ ਕਿ ਅਮਲੀਆਂ ਦੀਆਂ ਉਦਾਹਰਨਾਂ ਦਿੱਤੀਆਂ ਹੋਈਆਂ ਕਿ ਜਿਵੇਂ ਅਮਲ ਨੂੰ ਮਰਦੇ ਜਾਂਦੇ ਆ, ਇੱਦਾਂ ਹੀ ਪਰਮਾਤਮਾ ਦੇ ਪਿਆਰੇ ਨਾਮ ਨੂੰ ਮਰਦੇ ਆ। ਇਨਾਮ ਜਪ ਲਈਏ, ਵਿਹਲਾ ਨਾ ਖੁੰਝ ਜਾਵੇ। ਇਸਲਾਮ ਦੀ ਵੇਖੋ ਰੀਤ ਆ ਕਿ ਜਿੱਥੇ ਵੀ ਹੋਣ ਨਮਾਜ਼ੀ ਪੰਜ ਵਕਤ ਦੇ, ਭਾਵੇਂ ਤਪਦਾ ਹੋਇਆ ਰੇਗਿਸਤਾਨ ਹੋਵੇ, ਭਾਵੇਂ ਬਰਫ਼ ਪੈਂਦੀ ਹੋਵੇ, ਭਾਵੇਂ ਜਿੱਦਾਂ ਦਾ ਮਰਜ਼ੀ ਮਾਹੌਲ ਹੋਵੇ, ਹਨੇਰੀ ਜਾਵੇ, ਮੀਂਹ ਜਾਵੇ, ਉਹਨਾਂ ਨੇ ਜਿੱਥੇ ਵੀ ਹੈਣ ਉੱਥੇ ਮਸੱਲਾ ਵਿਛਾ ਕੇ ਨਮਾਜ਼ ਪੜ੍ਹਨ ਲੱਗ ਪੈਣਾ। ਬੜੇ ਨੇਮ ਦੇ ਪੱਕੇ ਜਿਹੜੇ ਹੈਣ ਉਹਨਾਂ ਵਿੱਚ ਵੀ ਸਾਡੇ ਵਰਗੇ ਢਿੱਲ ਮੱਠ ਵਾਲੇ ਹੋਣਗੇ, ਪਰ ਜਿਹੜੇ ਪੰਜ ਵਕਤ ਦੇ ਨਮਾਜ਼ੀ ਨੇ ਉਹ ਨਮਾਜ਼ ਦਾ ਵਕਤ ਨਹੀਂ ਖੁੰਝਣ ਦਿੰਦੇ। ਇਸੇ ਤਰ੍ਹਾਂ ਜਿਹੜੇ ਗੁਰੂ ਦੇ ਪਿਆਰੇ, ਰੱਬ ਜੀ ਦੇ ਪਿਆਰੇ, ਉਹ ਵੀ ਆਪਣਾ ਵਕਤ ਨਹੀਂ ਖੁੰਝਣ ਦਿੰਦੇ। ਉਹਨਾਂ ਦੇ ਮਨ ਦੇ ਵਿੱਚ ਹਮੇਸ਼ਾ ਹੀ ਇਹ ਚਾਹਤ ਰਹਿੰਦੀ ਹੈ ਕਿ ਅਸੀਂ ਸਮੇਂ 'ਤੇ ਬਾਣੀ ਪੜ੍ਹਨੀ ਹੈ। ਜਿਹੜਾ ਸਮਾਂ ਨਿਸ਼ਚਿਤ ਰੂਪ ਦੇ ਵਿੱਚ ਸਾਨੂੰ ਬਖਸ਼ਿਆ ਹੋਇਆ ਗੁਰੂ ਸਾਹਿਬ ਨੇ, ਉਹ ਵਿਹੜਾ ਨਹੀਂ ਖੁੰਝਾਉਣਾ। ਸੋ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਇਸ ਤਰੀਕੇ ਦੇ ਨਾਲ ਪਰਮਾਤਮਾ ਦੇ ਪਿਆਰੇ ਜਿੱਥੇ ਮਨ ਦੇ ਵਿੱਚ ਪਰਮਾਤਮਾ ਨੂੰ ਚਿਤਵਦੇ ਆ, ਉਹਦਾ ਧਿਆਨ ਧਰਦੇ ਆ, ਉੱਥੇ ਇਸ ਤਰੀਕੇ ਦੇ ਨਾਲ ਆਪਣੇ ਅੰਦਰੋਂ ਪਾਪਾਂ ਦੀ ਮੈਲ ਨੂੰ ਧੋ ਕੇ ਕੱਢ ਦਿੰਦੇ ਆ। ਚਿਤਵਤਾ ਗੋਪਾਲ ਦਰਸ਼ਨ ਕਲਮਲਾ ਕੱਢ ਧੋਏ। ਇਹਦੇ ਨਾਲ ਫਿਰ ਬਖਸ਼ਿਸ਼ ਹੋ ਜਾਂਦੀ ਹੈ ਕਿ ਜਨਮ ਮਰਨ ਬੇਕਾਰ ਅੰਕੁਰ। ਅੰਕੁਰ ਤੋਂ ਭਾਵ ਹੈ ਜਿੱਦਾਂ ਨਾ ਕਿਸੇ ਵੀ ਬੀਜ ਦੇ ਵਿੱਚੋਂ ਇੱਕ ਛੋਟਾ ਜਿਹਾ ਪੰਗਾਰਾ ਅੰਗੂਰ ਫੁੱਟਦਾ ਪਹਿਲਾਂ, ਅਤੇ ਜੇ ਉਹ ਅੰਗੂਰ ਹੀ ਕੋਈ ਝਾੜ ਦੇਵੇ ਨਾ, ਪੰਗਾਰਾ ਹੀ ਝਾੜ ਦੇਵੇ, ਤਾਂ ਫਿਰ ਉੱਥੋਂ ਕਦੇ ਦੂਸਰੀ ਟਾਹਣੀ ਨਹੀਂ ਉੱਗ ਸਕਦੀ। ਪਰਮਾਤਮਾ ਦੇ ਪਿਆਰੇ, ਪਰਮਾਤਮਾ ਦੇ ਨਾਮ ਦੇ ਆਸਰੇ ਜਿਹੜਾ ਵਿਕਾਰਾਂ ਦਾ ਅੰਕੁਰ ਭਾਵ ਅੰਗੂਰ ਫੋਟ ਫੁੱਟਦੀ ਹੈ ਨਾ, ਉਹ ਫੋਟ ਫੁੱਟਣ ਲੱਗੇ ਉਹਨੂੰ ਝਾੜ ਦਿੰਦੇ ਹਨ ਤਾਂ ਜੋ ਵਿਕਾਰਾਂ ਰੂਪੀ ਵਾਧਾ ਨਾ ਵਧੇ। ਜਿਹੜੇ ਵਿਕਾਰਾਂ ਨੂੰ ਪਾਲਦੇ ਆ ਨਾ, ਉਹ ਇੱਕ ਵਾਰ ਜਦੋਂ ਉਹ ਅੰਕੁਰ ਫੁੱਟ ਜਾਂਦਾ ਹੈ ਨਾ, ਉਹਦੇ ਤੋਂ ਬਾਅਦ ਉਹਨੂੰ ਵੇਖੋ ਟਾਹਣੀ ਵੀ ਬਣਦੀ ਹੈ, ਪੱਤੇ ਵੀ ਲੱਗਦੇ ਆ, ਬੂਰ ਵੀ ਲੱਗਦਾ ਆ, ਅਤੇ ਫਿਰ ਫੁੱਲ ਵੀ ਲੱਗਦੇ ਆ, ਅਤੇ ਫਿਰ ਫਲ ਵੀ ਲੱਗਦੇ ਆ। ਕਹਿਣ ਤੋਂ ਭਾਵ ਕਿ ਜੇ ਵਿਕਾਰਾਂ ਨੂੰ ਸ਼ਹਿ ਦਿੰਦਾ ਜਿਹੜਾ ਵੀ ਦਿੰਦਾ, ਉਹ ਵਿਕਾਰ ਅੱਗੇ ਤੋਂ ਅੱਗੇ ਵੱਧਦੇ ਜਾਂਦੇ ਆ, ਪਰ ਜਿਹੜਾ ਅੰਕੁਰ ਹੀ ਝਾੜ ਦੇਵੇ, ਅੰਗੂਰ ਹੀ ਝਾੜ ਦੇਵੇ, ਉਹਦੇ ਵਿਕਾਰ ਕਦੇ ਨਹੀਂ ਵੱਧਦੇ। ਤਾਂ ਹੀ ਸਿਆਣੇ ਕਹਿੰਦੇ ਆ ਕਿ ਜਦੋਂ ਮਾੜਾ ਕੋਈ ਫੁਰਨਾ ਮਨ 'ਚ ਆਉਣ ਹੀ ਲੱਗੇ ਨਾ, ਉੱਥੇ ਹੀ ਰੋਕ ਦਿਓ ਉਹਨੂੰ। ਜਦੋਂ ਮਨ ਤਾਂ, ਕਿਉਂਕਿ ਹਰ ਇੱਕ ਦਾ ਮਨ ਹੀ ਹੈ, ਬੁਰਿਆਈਆਂ ਵੀ ਲੋਚਦਾ ਆ, ਚੰਗਿਆਈਆਂ ਵੀ ਇਹੀ ਲੋਚਦਾ ਹੈ, ਉਹ ਕੋਈ ਹੋਰ ਮਨ ਨਹੀਂ ਹੁੰਦਾ। ਇਸੇ ਮਨ ਦੇ ਵਿੱਚ
सारी किस्म दियां बिरतियां बन जांदियां इंसान दियां, पर जे चंगे विचारां नूं जगह देण लग पईए ते माड़े विचारां नूं पहलां ही बन तों बन लगे ही रोक दईए तां इस पंक्ति वाली करामात हो सकती है। सतगुरु कहिंदे आ कि जन्म मरण बेकार अंकुर, जन्म ते मरण की जाड़ी बेकार ने, मौत भी बंदे की आत्मक ते शरीरक जिहड़ी है ਇਹ ਜਨਮ ਤੋਂ ਬਾਅਦ ਇਹਦੇ ਕੀਤੇ ਹੋਏ ਕਰਮ ਜਿਹੜੇ ਨੇ, ਕਮਾਏ ਹੋਏ ਵਿਕਾਰ, ਇਹਨਾਂ ਦੇ ਅਨੁਸਾਰ ਹੀ ਦਾ ਸਿੱਟਾ ਨਿਕਲਦਾ, ਚੰਗੀ ਜਾਂ ਮਾੜੀ, ਜੀਵਨ ਵੀ ਚੰਗਾ ਜਾਂ ਮਾੜਾ। ਇਹ ਵੀ ਜੇ ਕੋਈ ਵਿਕਾਰੀ ਹੈ ਤਾਂ ਉਹਦਾ ਮਾੜਾ ਜੀਵਨ ਹੈ, ਜੇ ਕੋਈ ਚੰਗਾ ਸੰਸਕਾਰੀ ਹੈ ਗੁਣਕਾਰੀ ਹੈ ਤਾਂ ਉਹਦਾ ਚੰਗਾ ਜੀਵਨ ਹੋ ਜਾਂਦਾ। ਸੋ ਇਸੇ ਤਰੀਕੇ ਦੇ ਨਾਲ ਜਨਮ ਅਤੇ ਮਰਨ ਦੋਵਾਂ ਦੇ ਉੱਤੇ ਵਿਕਾਰਾਂ ਦਾ ਪ੍ਰਭਾਵ ਪੈਂਦਾ ਆ, ਪਰ ਜਿਹੜੇ ਪਰਮਾਤਮਾ ਦੇ ਪਿਆਰੇ ਨੇ ਇਹ ਅੰਕੁਰ ਹੀ ਨਹੀਂ ਫੁੱਟਣ ਦਿੰਦੇ। ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਜਨਮ ਮਰਨ ਬੇਕਾਰ ਅੰਕੁਰ, ਹਰ ਕਾਟ ਸਾਡੇ ਖੋਏ। ਕਹਿੰਦੇ ਨੇ ਕਿ ਹਰੀ ਪਰਮਾਤਮਾ ਨਾ ਇਹਨਾਂ ਨੂੰ ਕੱਟ ਛੱਡਦਾ, ਭਾਵ ਝਾੜ ਦਿੰਦਾ ਹੈ। ਇਹ ਜੀਵਨ ਦੇ ਵਿੱਚੋਂ ਇੱਦਾਂ ਚਲੇ ਜਾਂਦੇ ਜਿੱਦਾਂ ਕੋਈ ਚੀਜ਼ ਗਵਾਚ ਗਈ ਹੋਵੇ, ਭੈੜੀ ਆਦਤ ਛੁੱਟ ਜਾਂਦੀ ਹੈ। ਸੋ ਇਹ ਛੁੱਟਣੀ ਐਵੇਂ ਆ ਜਿਵੇਂ ਸਤਿਗੁਰੂ ਪਾਤਸ਼ਾਹ ਬਿਆਨ ਕਰਦਾ। ਸੋ ਗੁਰਦੇਵ ਬਖਸ਼ਿਸ਼ ਕਰਦੇ ਨੇ, ਜਨਮ ਮਰਨ ਬੇਕਾਰ ਅੰਕੁਰ, ਹਰ ਘਾਟ ਸਾਡੇ ਖੋਏ। ਅੱਗੇ ਬਖਸ਼ਿਸ਼ ਕਰਦੇ ਨੇ, ਪਰਾ ਪੂਰਵ ਜਿਸੇ ਲਿਖਿਆ। ਕੱਲ ਵੀ ਲਫ਼ਜ਼ ਆਇਆ ਪਰਾ ਪੂਰਬਲਾ ਦਾ, ਉੱਥੋਂ ਭਾਵ ਸੀ ਕਿ ਪਰਮਾਤਮਾ ਦਾ ਮੁੱਢ ਕਦੀਮਾ ਦਾ ਸੁਭਾਅ। ਇੱਥੇ ਪਰਾ ਪੂਰਵ ਤੋਂ ਭਾਵ ਹੈ ਸਾਡੇ ਲਿਖੇ ਹੋਏ ਪੂਰਵਲੇ ਲੇਖ, ਜਿਹੜੇ ਰੱਬ ਜੀ ਨੇ ਕਲਮ ਵਾਹੀ ਹੈ, ਵਿਧਾਤੇ ਨੇ, ਉਹ ਜਿਹੜੇ ਕਰਮ ਨੇ ਨਾ, ਪਰਾ ਪੂਰਵ ਜਿਸੇ ਲਿਖਿਆ, ਜਿਹਦੇ ਮੱਥੇ ਉੱਤੇ ਪਰਮਾਤਮਾ ਨੇ ਮਿਲਾਪ ਦਾ ਯੋਗ ਪੂਰਵਲੇ ਸਮੇਂ ਵਿੱਚ ਲਿਖ ਦਿੱਤਾ, ਮੱਥੇ ਦੇ ਉੱਤੇ ਮਿਲਾਪ ਦਾ ਯੋਗ, ਉਹ ਵਿਰਲੇ ਇਸ ਮੰਜ਼ਿਲ ਨੂੰ ਪ੍ਰਾਪਤ ਕਰਦੇ ਆ। ਜਿਹੜੀ ਗੱਲ ਆਪਾਂ ਪਹਿਲਾਂ ਕੀਤੀ ਹੈ ਕਿ ਭੀੜ ਹੋਣਾ ਜਾਂ ਨਾ ਹੋਣਾ, ਨਾ ਭੀੜ ਹੋਣ ਦਾ ਮਤਲਬ ਵੀ ਇਹ ਹੈ ਕਿ ਉਹ ਵਿਰਲੇ ਹੁੰਦੇ ਆ ਜਿਨ੍ਹਾਂ ਦੇ ਮੱਥੇ ਉੱਤੇ ਲੇਖ ਲਿਖਿਆ ਹੁੰਦਾ ਕਿ ਉਹਨਾਂ ਨੇ ਸਤਸੰਗਤ ਕਰਨੀ, ਨਾਮ ਜਪਣਾ, ਅੰਮ੍ਰਿਤ ਵੇਲਾ ਸੰਭਾਲਣਾ। ਬਹੁਤਿਆਂ ਦੇ ਮੱਥੇ 'ਤੇ ਨਹੀਂ ਲਿਖਿਆ ਹੁੰਦਾ, ਤਾਂ ਹੀ ਤਾਂ ਵਿਰਲਿਆਂ ਦੀ ਗੱਲ ਕੀਤੀ ਹੈ ਨਾ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਵਚਨ ਅਕਸਰ ਆਪਾਂ ਪੜ੍ਹਦੇ ਜਦੋਂ ਇੱਦਾਂ ਦੀ ਵਿਚਾਰ ਆਉਂਦੀ ਆ ਕਿ ਕੋਟਨ ਮਹਿ ਨਾਨਕ ਕਉ ਨਾਰਾਇਣ ਜਿਹ ਚੀਰ ਕਰੋੜਾਂ 'ਚ ਹੁੰਦਾ। ਸੋ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਪਰਾ ਪੂਰਵ ਜਿਸੇ ਲਿਖਿਆ, ਇਹ ਪੂਰਵਲੇ ਕਰਮ ਹੀ ਹੁੰਦੇ ਆ ਕਿ ਅਸੀਂ ਸਤਸੰਗਤੀ ਹੋ ਪਾਉਂਦੇ ਹਾਂ, ਅਤੇ ਪੂਰਵਲੇ ਕਰਮ ਨਹੀਂ ਹੁੰਦੇ ਕਿ ਸਤਸੰਗਤੀ ਨਹੀਂ ਹੋ ਪਾਉਂਦੇ। ਸੋ ਸਤਿਗੁਰੂ ਬਖਸ਼ਿਸ਼ ਕਰਦੇ ਨੇ ਕਿ ਪਰਾ ਪੂਰਵ ਜਿਸੇ ਲਿਖਿਆ, ਬਿਰਲਾ ਪਾਏ ਕੋਈ, ਉਹ ਬਿਰਲੇ ਹੀ ਗੁਰੂ ਸਾਹਿਬ ਦੀ ਸੰਗਤ ਨੂੰ ਪਾਉਂਦੇ ਨੇ, ਪ੍ਰਾਪਤ ਕਰਦੇ ਨੇ। ਅਤੇ ਉਹਨਾਂ ਬਿਰਲਿਆਂ ਦੀ ਗੱਲ ਫਿਰ ਸਤਿਗੁਰੂ ਪਾਤਸ਼ਾਹ ਕੀ ਕਰਦੇ ਆ, ਕਹਿੰਦੇ ਕਿ ਰਮਣ ਗੁਣ ਗੋਪਾਲ ਕਰਤੇ। ਉਹ ਫਿਰ ਬਿਰਲੇ ਜਿਹੜੇ ਆ ਪਰਮਾਤਮਾ ਦੇ ਗੁਣਾਂ ਨੂੰ, ਕਰਤੇ ਦੇ ਗੁਣਾਂ ਨੂੰ ਰਮਣ ਭਾਵ ਜਪਦੇ ਆ, ਗਾਉਂਦੇ ਆ। ਗਾਉਣਾ ਜਿਹੜਾ ਦੁਨਿਆਵੀ ਵੀ ਹੁੰਦਾ, ਜਿਹੜੇ ਜ਼ਿਆਦਾਤਰ ਲੋਕ ਗਾਉਂਦੇ ਆ, ਗਾਉਣਾ ਪਰਮਾਤਮਾ ਨੂੰ ਵੀ ਹੁੰਦਾ। ਜਿਹੜਾ ਪਰਮਾਤਮਾ ਨੂੰ ਗਾਉਣਾ ਆ ਉਹ ਲੇਖੇ ਪੈ ਜਾਂਦਾ ਆ, ਥਾਏ ਪੈ ਜਾਂਦਾ ਆ, ਉਹਦਾ ਫਲ ਮਿਲਦਾ। ਜਿਹੜਾ ਦੂਸਰੇ ਕਿਸਮ ਦਾ ਗਾਉਣਾ ਆ ਨਾ, ਉਹ ਫਿਰ ਕਈ ਵਾਰ ਦੁਖਦਾਈ ਵੀ ਸਾਬਤ ਹੁੰਦਾ ਹੈ, ਵਕਾਰੀ ਬਣਾ ਦਿੰਦਾ ਆ, ਪਰਮਾਤਮਾ ਦੇ ਚਰਨਾਂ ਦੇ ਨਾਲ ਉਹ ਤੋੜ ਦਿੰਦਾ। ਸੋ ਬਹੁਤ ਸਾਰੇ ਕਾਵਿ ਲਿਖਣ ਵਾਲੇ ਐਸੇ ਵੀ ਹੋਏ ਆ ਜਿਨ੍ਹਾਂ ਨੇ ਉਹ ਕੁਝ ਲਿਖਿਆ ਜਿਹੜੇ ਇਨਸਾਨੀ ਮਨ ਨੂੰ ਭੜਕਾਉਂਦੇ ਆ, ਅਤੇ ਬਹੁਤ ਸਾਰੇ ਕਾਵਿ ਭਾਈ ਵੀਰ ਸਿੰਘ ਜੀ ਵਰਗਿਆਂ ਨੇ ਐਸੇ ਲਿਖੇ ਜਿਨ੍ਹਾਂ ਦੀ ਲਿਖਤ ਨੂੰ ਪੜ੍ਹ ਕੇ ਗੁਰੂ ਸਾਹਿਬਾਨ ਦੇ ਪ੍ਰਤੀ ਸ਼ਰਧਾ ਜਾਗਦੀ ਹੈ। ਭਾਈ ਵੀਰ ਸਿੰਘ ਜੀ ਦੇ ਗੁਰੂ ਨਾਨਕ ਚਮਤਕਾਰ, ਕਲਗੀਧਰ ਚਮਤਕਾਰ, ਕਿਤੇ ਉਹ ਸਰੋਤਾਂ ਨੂੰ ਪੜ੍ਹ ਕੇ ਵੇਖੀਏ, ਉਹਨਾਂ ਨੇ ਇੱਡੀ ਕਮਾਲ ਦੀ ਕਵਿਤਾ ਲਿਖੀ ਹੈ। ਇੱਥੇ ਵਸ ਨਹੀਂ ਉਹਨਾਂ ਨੇ ਜਿਵੇਂ ਭਾਈ ਨੰਦ ਲਾਲ ਜੀ ਦੇ ਪਾਵਨ ਪੁੱਤਰ ਸਰੋਪ, ਜਿਨ੍ਹਾਂ ਨੂੰ ਬਾਣੀ ਦਾ ਖਿਤਾਬ ਵੀ ਦਿੱਤਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਉਹਨਾਂ ਦੀ ਵੀ ਵਿਆਖਿਆ ਪੰਜਾਬੀ 'ਚ ਕੀਤੀ ਹੈ, ਕਿਉਂਕਿ ਉਹ ਮਹਿੰਗੀ ਭਾਸ਼ਾ ਹੈ ਜਿਹੜੀ ਭਾਸ਼ਾ ਦੇ ਵਿੱਚ ਨੰਦ ਲਾਲ ਜੀ ਨੇ ਲਿਖਿਆ, ਗਜ਼ਲਾਂ ਲਿਖੀਆਂ ਨੇ, ਹੋਰ ਜੋ ਕੁਛ ਵੀ ਲਿਖਿਆ, ਅਤੇ ਉਹਦਾ ਨਾਲ ਨਾਲ ਉਹ ਗਜ਼ਲਾਂ ਦੇ ਕੇ ਜੇਕਰ ਪੰਜਾਬੀ 'ਚ ਤਰਜਮਾ ਵੀ ਕੀਤਾ। ਐਸੇ ਵੀ ਕਵੀ ਹੁੰਦੇ ਆ, ਕਵੀ ਜਨ, ਕਵੀ ਭਾਈ ਸੰਤੋਖ ਸਿੰਘ ਜੀ, ਜਿਨ੍ਹਾਂ ਨੇ ਗੁਰ ਪ੍ਰਤਾਪ ਸੂਰਜ ਗ੍ਰੰਥ ਲਿਖਿਆ ਜਿਹਦੇ ਵਿੱਚ ਸੰਪੂਰਨ ਇਤਿਹਾਸ ਬਿਆਨ ਕੀਤਾ ਹੋਇਆ, ਐਸੇ ਵੀ ਕਵੀ ਹੋਏ ਆ। ਅਤੇ ਉਹ ਲੋਕ ਵੀ ਕਵੀ ਬਣੇ ਜਿਨ੍ਹਾਂ ਨੇ ਝੂਠੇ ਕਿੱਸੇ ਕਹਾਣੀਆਂ ਬਣਾ ਬਣਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ।
ऐसे जोड़ियां दी गल्लां कर करके लोगों ने गुनाह किया जेडे होए नहीं असलीयत दे विच। पर लोगों ने उन्हें उहदे तों ज़्यादा उहदे नाल जुड़े सत्थां विच बह बह के हीर आदिक दीआं कवितावां सुणनियां। ਉਹ ਵਿਰਲਿਆ ਜਿਨ੍ਹਾਂ ਨੇ ਸੱਤਾਂ 'ਚ ਬਹਿ ਬਹਿ ਕੇ ਕਿਤੇ ਪਰਮਾਤਮਾ ਦੇ ਗੀਤ ਗਾਏ ਹੋਣਗੇ, ਪਰਮਾਤਮਾ ਦੇ ਗੁਣ ਗਾਏ ਹੋਣਗੇ। ਸੋ ਸਤਿਗੁਰੂ ਕਹਿੰਦੇ ਆ ਕਿ ਗੁਣ ਗਾਉਣੇ ਆ ਤਾਂ ਰੱਬ ਜੀ ਦੇ ਗਾਈਏ, ਉਸ ਪਰਮਾਤਮਾ ਦੇ ਗਾਈਏ, ਕਰਤੇ ਦੇ ਗਾਈਏ ਜਿਨ੍ਹਾਂ ਗੁਣਾਂ ਨੇ ਸਾਨੂੰ ਪਾਰ ਲਾ ਦੇਣਾ ਆ, ਉਹ ਕੁਝ ਨਾ ਗਾਈਏ ਜਿਨ੍ਹਾਂ ਨੇ ਸਾਨੂੰ ਡੋਬ ਦੇਣਾ। ਸੋ ਗੁਰਦੇਵ ਬਖਸ਼ਿਸ਼ ਕਰਦੇ ਨੇ ਕਿ ਰਮਣ ਗੁਣ ਗੋਪਾਲ ਕਰਤੇ ਨਾਨਕਾ ਸੱਚ ਜੋਏ, ਜੋਏ ਤੋਂ ਭਾਵ ਹੈ ਦੇਖ ਲੈਣਾ, ਮਹਿਸੂਸ ਕਰ ਲੈਣਾ। ਸਤਿਗੁਰੂ ਕਹਿੰਦੇ ਕਿ ਨਾਨਕ ਜੀ ਉਹੀ ਸੱਚ ਸਰੂਪ ਨੂੰ ਜੋਏ ਭਾਵ ਦੇਖਦੇ ਆ ਜਿਹੜੇ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਆ, ਸੰਜਮੀ ਹੋ ਜਾਂਦੇ ਆ, ਸੰਤੋਖ ਵਿੱਚ ਆ ਜਾਂਦੇ ਆ। ਅਤੇ ਜਿਹੜੇ ਸੰਜਮੀ ਹੁੰਦੇ ਆ, ਸੰਤੋਖ ਵਿੱਚ ਆ ਜਾਂਦੇ ਆ ਨਾ, ਉਹੀ ਸ਼ੁਕਰਾਨਾ ਕਰ ਸਕਦੇ ਆ, ਸ਼ੁਕਰਾਨਾ ਕਰਦੇ ਆ, ਸ਼ੁਕਰ ਕਰਦੇ ਆ ਕਿ ਮਾਲਕ ਸ਼ੁਕਰ ਹੈ ਚਾਰ ਪਰ ਰਹਿਣ ਰਾਤ, ਤੁਹਾਡੀ ਰਜ਼ਾ ਵਿੱਚ ਤੁਹਾਡੇ ਭਾਣੇ ਵਿੱਚ ਸੁੱਖਾਂ ਵਿੱਚ ਬਤੀਤ ਹੋਈ ਹੈ। ਚਾਰ ਪੈਰ ਦਿਨ ਆਇਆ ਆਪ ਜੀ ਦੇ ਭਾਣੇ ਦੇ ਵਿੱਚ ਸੁੱਖਾਂ 'ਚ ਬਤੀਤ ਹੋਵੇ, ਇੱਕ ਵਿਰਲੇ ਸ਼ੁਕਰਾਨਾ ਕਰ ਪਾਉਂਦੇ, ਨਹੀਂ ਤਾਂ ਉੱਠਦਿਆਂ ਹੀ ਦੁੱਖ ਚੇਤੇ ਆਉਂਦੇ ਆ, ਸੌਂਦਿਆਂ ਦੁੱਖਾਂ ਨੂੰ ਚਿਰਵਦੇ ਸੌਂ ਜਾਂਦੇ ਹਾਂ ਅਤੇ ਉੱਠਦੇ ਹੀ ਪਹਿਲਾਂ ਦੁੱਖ ਚੇਤੇ ਆਉਂਦੇ ਆ। ਜੇ ਨੀਂਦ ਨਹੀਂ ਆਈ ਤਾਂ ਉਹਦਾ ਜ਼ਿਕਰ ਅੱਜ ਤੇ ਸਾਡੇ ਹੱਥ ਨੀਂਦ ਨਹੀਂ ਆਈ। ਇੱਕ ਡਾਕਟਰ ਹਰਸ਼ਰਨ ਕੌਰ, ਹਰਚਰਨਜੀਤ ਕੌਰ, ਬੜਾ ਪਿਆਰਾ ਇੱਕ ਜ਼ਿਕਰ ਕਰਦੇ ਹੋ, ਕਹਿੰਦੇ ਆ ਕਿ ਦੋ ਚੀਜ਼ਾਂ ਸਿੱਖ ਦੀ ਜ਼ਿੰਦਗੀ ਵਿੱਚ ਕਰਾਮਾਤ ਕਰ ਦਿੰਦੀਆਂ। ਉਹ ਕਿਹੜੀਆਂ ਦੋ ਚੀਜ਼ਾਂ ਨੇ? ਇੱਕ ਤਾਂ ਸ਼ੁਕਰ ਅਤੇ ਦੂਸਰਾ ਚੜ੍ਹਦੀ ਕਲਾ। ਜਦੋਂ ਅਸੀਂ ਸਵੇਰੇ ਉੱਠਦੇ ਹਾਂ, ਇਹ ਸ਼ੁਕਰ ਕਰਿਆ ਕਰੀਏ ਕਿ ਲੱਖਾਂ ਲੋਕ ਇਸ ਰਾਤ ਦੇ ਬਤੀਤ ਹੋਣ ਦੇ ਨਾਲ ਮਰ ਗਏ ਹੋਣਗੇ, ਕੋਈ ਸੁੱਤਾ ਸੌਂ ਗਿਆ ਹੋਵੇਗਾ, ਕੋਈ ਬਿਮਾਰੀ ਨਾਲ ਮਰ ਗਿਆ ਹੋਵੇਗਾ। ਸ਼ੁਕਰ ਆ ਅਸੀਂ ਜਿੰਦਾ ਤਾਂ ਹਾਂ, ਸਾਡੇ ਗੋਡੇ ਦੁਖਦੇ ਆ, ਸਾਡੇ ਢਿੱਡ ਪੀੜ ਹੁੰਦੀ ਆ, ਸਾਨੂੰ ਆਹ ਤਕਲੀਫ਼ ਆ, ਸਾਨੂੰ ਉਹ ਤਕਲੀਫ਼, ਇਹਨੂੰ ਚੇਤੇ ਕਰਨ ਦੀ ਬਜਾਏ ਉੱਠਦਿਆਂ ਸ਼ੁਕਰ ਕਰੀਏ ਕਿ ਅਸੀਂ ਜਿੰਦਾ ਉਹਨਾਂ ਲੋਕਾਂ ਦੇ ਵਿੱਚ ਆ ਜਿਨ੍ਹਾਂ ਦਾ ਅਜੇ ਜੀਵਨ ਹੈਗਾ। ਜੇ ਇਸ ਤਰੀਕੇ ਨਾਲ ਸ਼ੁਕਰ ਕਰਨਾ ਸ਼ੁਰੂ ਕਰ ਦੇਵਾਂਗੇ ਨਾ, ਤਾਂ ਇਹ ਸ਼ੁਕਰਾਨਾ ਵੱਧਦਾ ਜਾਵੇਗਾ। ਅਤੇ ਦੂਸਰਾ, ਜਦੋਂ ਵੀ ਕੋਈ ਪੁੱਛਦਾ ਆ ਉਦੋਂ ਹੀ ਇਹ ਕਹਿਣਾ ਕਿ ਚੜ੍ਹਦੀ ਕਲਾ ਹੈ। ਅਤੇ ਚੜ੍ਹਦੀ ਕਲਾ ਕਹਿੰਦਿਆਂ ਕਹਿੰਦਿਆਂ ਨਾ, ਇੱਕ ਦਿਨ ਐਸੀ ਚੜ੍ਹਦੀ ਕਲਾ ਹੁੰਦੀ ਆ ਕਿ ਦੁੱਖਾਂ ਦਾ ਪ੍ਰਭਾਵ ਸਾਡੇ ਜੀਵਨ 'ਚੋਂ ਘੱਟਦਾ ਜਾਂਦਾ। ਇੱਕ ਵਾਰ ਕਹਿੰਦੇ ਆ ਕਿ 28,000 ਲੋਕ ਜਿਹੜੇ ਬਿਮਾਰ ਸਨ, ਉਹਨਾਂ ਨੂੰ ਇਕੱਠਿਆਂ ਕਰਕੇ ਇਹ ਦੋਵੇਂ ਬਚਨ ਕਮਾਉਣ ਵਾਸਤੇ ਕਿਹਾ ਗਿਆ ਕਿ ਤੁਸੀਂ ਨਾ 10-15 ਦਿਨ ਰੋਜ਼ ਜਦੋਂ ਉੱਠਣਾ ਆਪਣੇ ਦੁੱਖਾਂ ਨੂੰ ਚੇਤੇ ਨਹੀਂ ਕਰਨਾ, ਉੱਠਦਿਆਂ ਸਾਰ ਕਹਿਣਾ ਕਿ ਸ਼ੁਕਰ ਹੈ ਪਰਮਾਤਮਾ ਅਸੀਂ ਜਿੰਦਾ ਹਾਂ, ਆਹ ਜੋ ਤਕਲੀਫਾਂ ਹੋ ਰਹੀਆਂ, ਦੁੱਖ ਹੋ ਰਹੀਆਂ, ਇਹਨਾਂ ਦਾ ਤੁਸੀਂ ਖਿਆਲ ਰੱਖਿਓ। ਅਤੇ ਰਾਤ ਨੂੰ ਸੌਣ ਲੱਗਿਆਂ ਵੀ ਸ਼ੁਕਰਾਨਾ ਕਰਨਾ। ਅਤੇ ਦੂਸਰਾ, ਜਦੋਂ ਵੀ ਕੋਈ ਪੁੱਛੇ ਇਹੀ ਕਹਿਣਾ ਕਿ ਮੈਂ ਠੀਕ ਹਾਂ, ਆਪਣੇ ਆਪ ਨੂੰ ਭਰੋਸਾ ਦਿਵਾਉਣਾ ਕਿ ਮੈਂ ਠੀਕ ਹਾਂ, ਮੈਨੂੰ ਕੁਛ ਨਹੀਂ ਹੋਇਆ, ਮੈਂ ਠੀਕ ਹਾਂ। ਅਤੇ ਨਾਲ ਹੀ ਜਦੋਂ ਕੋਈ ਪੁੱਛੇ ਉਦੋਂ ਕਹਿਣਾ ਕਿ ਚੜ੍ਹਦੀ ਕਲਾ, ਬਿਲਕੁਲ ਠੀਕ ਠਾਕ ਹੈ ਸਭ ਕੁਛ। ਤਾਂ ਕਹਿੰਦੇ ਨੇ ਕਿ ਇਹਦੇ ਨਾਲ ਕੀ ਹੋਇਆ ਕਿ ਕੁਛ ਕੁ ਦਿਨਾਂ ਤੋਂ ਬਾਅਦ ਉਹਨਾਂ ਲੋਕਾਂ ਨੂੰ ਛੱਡ ਕੇ ਜਿਨ੍ਹਾਂ ਦੀ ਬਿਮਾਰੀ ਬਿਲਕੁਲ ਹੀ ਜਿੱਤ ਚੁੱਕੀ ਸੀ, 28,000 ਬੰਦਾ, ਉਹ ਜਿਹੜੇ ਰੋਗ ਗ੍ਰਸਤ ਸਨ, ਜਿਨ੍ਹਾਂ ਨੂੰ ਬੜੇ ਬੜੇ ਭਿਅੰਕਰ ਰੋਗ ਵੀ ਸਨ, ਉਹਨਾਂ ਦੀ ਬਿਮਾਰੀ ਉੱਥੇ ਦੀ ਉੱਥੇ ਰੁਕੀ ਪਾਈ ਗਈ, ਭਾਵ ਬਿਮਾਰੀ ਅੱਗੇ ਵਧੀ ਨਹੀਂ, ਬਿਮਾਰੀ ਉੱਥੇ ਦੀ ਉੱਥੇ ਸਮਾਪਤ ਹੋ ਗਈ। ਜਦੋਂ ਅਸੀਂ ਕਿਸੇ ਵੀ ਰੋਗ ਨੂੰ, ਕਿਸੇ ਵੀ ਚੀਜ਼ ਨੂੰ ਆਪਣੇ ਦਿਮਾਗ ਉੱਤੇ ਲੈ ਲੈਂਦੇ ਹਾਂ ਨਾ, ਸਾਡੇ ਦਿਮਾਗ ਉੱਤੇ ਚੜ੍ਹ ਜਾਂਦੀ ਹੈ ਕੋਈ ਵੀ ਚੀਜ਼, ਤਾਂ ਉਦੋਂ ਉਹ ਸਾਨੂੰ ਜਿੱਤ ਲੈਂਦੀ। ਅਤੇ ਜੇ ਪਰਮਾਤਮਾ ਦੀ ਇਹ ਕਿਰਪਾ ਵਾਪਰ ਜਾਵੇ ਕਿ ਸਰਬ ਰੋਗ ਕਾ ਔਖਦ ਨਾਮ, ਸਾਰਿਆਂ ਹੀ ਰੋਗਾਂ ਦੀ ਦਵਾਈ ਹੈ ਪਰਮਾਤਮਾ ਦਾ ਨਾਮ, ਤਾਂ ਕਹਿੰਦੇ ਨੇ ਕਿ ਇੱਕ ਦਿਨ ਉਹ ਰੋਗ ਜਿਹੜਾ ਉਹ ਸਮਾਪਤ ਹੋ ਜਾਂਦਾ, ਖਤਮ ਹੋ ਜਾਂਦਾ। ਨਿੱਤ ਐਸੀਆਂ ਕਰਾਮਤਾਂ ਹੁੰਦੀਆਂ ਰਹਿੰਦੀਆਂ ਗੁਰੂ ਘਰਾਂ ਦੇ ਕਿ ਜਿਨ੍ਹਾਂ ਦਾ ਭਰੋਸਾ ਬਣ ਜਾਂਦਾ, ਵਿਸ਼ਵਾਸ ਬਣ ਜਾਂਦਾ, ਉਹ ਰੋਗ ਨੂੰ ਵੀ ਜਿੱਤ ਲੈਂਦੇ। ਅਤੇ ਜੇ ਹਰ ਸਮੇਂ ਰੋਗ ਰੋਗ ਦੁੱਖ ਦੁੱਖ ਹੀ ਕਰੀ ਜਾਣਾ ਆ, ਤਾਂ ਫਿਰ ਉਹ ਰੋਗ ਜਿੱਤ ਲੈਂਦਾ। ਅੱਗੇ ਵੀ ਸ਼ਾਇਦ ਕਿਤੇ ਗੱਲ ਕੀਤੀ ਹੋਵੇ ਕਿ ਇਸ ਗੱਲ ਨੂੰ ਪਰਖਣ ਵਾਸਤੇ ਵਿਗਿਆਨੀਆਂ ਨੇ ਨਾ, ਉਹ ਬੰਦਾ ਲੱਭਿਆ ਜਿਹਨੂੰ ਮੌਤ ਦੀ ਸਜ਼ਾ ਦੇਣੀ ਸੀ। ਉਹਨਾਂ ਸੋਚਿਆ ਕਿ ਕੋਈ ਤਜਰਬਾ ਕਰਕੇ ਵੇਖੇ, ਕਹਿੰਦੇ ਨੇ ਕਿ ਜੋ ਬੰਦੇ ਦੇ ਦਿਮਾਗ ਉੱਤੇ ਗੱਲ ਚੜ੍ਹ ਜਾਵੇ ਉਹ ਅਸਰ ਵੀ ਕਰ ਜਾਂਦੀ ਹੈ। ਤਾਂ ਉਹਨਾਂ ਨੇ ਇੱਕ ਐਸਾ ਬੰਦਾ ਅਮੈਰੀਕਾ ਦੀ ਧਰਤੀ 'ਤੇ ਲੱਭ ਰਿਹਾ ਜਿਹਨੂੰ ਨਾ ਇਹ ਸਜ਼ਾ ਮਿਲੀ ਸੀ ਕਿ ਇਹਨੂੰ ਸੱਪ ਲੜਾ ਕੇ ਮਾਰਨਾ, ਮੌਤ ਦੀ ਸਜ਼ਾ ਦੇਣੀ।
ਉਹਦੇ ਦਿਮਾਗ ਵਿੱਚ ਇਹ ਗੱਲ ਪਾ ਦਿੱਤੀ ਗਈ ਕਿ ਤੈਨੂੰ ਸੱਪ ਲੜਾ ਕੇ ਮਾਰ ਦੇਣਾ। ਹੁਣ ਉਹਨੂੰ ਪੱਕਾ ਹੋ ਗਿਆ ਕਿ ਮੈਂ ਸੱਪ ਲੜ ਕੇ ਮਰ ਜਾਣਾ, ਮੈਨੂੰ ਲੜਵਾਇਆ ਸੱਪ ਇਹਨਾਂ ਅਤੇ ਮੇਰੀ ਮੌਤ ਹੋ ਜਾਂਦੀ। ਉਹਨਾਂ ਉਹਦੀਆਂ ਅੱਖਾਂ ਬੰਨ ਦਿੱਤੀਆਂ, ਅੱਖਾਂ ਬੰਨ ਕੇ ਦੋ ਪਿੰਨਾਂ ਲੈ ਕੇ ਨਾ ਸੂਈਆਂ ਲੈ ਕੇ ਉਹਦੇ ਸਰੀਰ ਵਿੱਚ ਮਾਰ ਦਿੱਤੀਆਂ। ਹੁਣ ਇੰਝ ਹੋ ਗਿਆ ਕਿ ਮੈਨੂੰ ਸੱਪ ਲੜ ਗਿਆ। ਉਹਦੀ ਕਹਿੰਦੇ ਆ ਕਿ ਮੌਤ ਹੋ ਗਈ ਅਤੇ ਜਦੋਂ ਉਹਨੂੰ ਵੇਖਿਆ ਤਾਂ ਕਹਿੰਦੇ ਜਿੰਨਾ ਇੱਕ ਸੱਪ ਦਾ ਜ਼ਹਿਰ ਇੱਕ ਬੰਦੇ ਦੇ ਸਰੀਰ ਵਿੱਚ ਹੋਣਾ ਚਾਹੀਦਾ ਹੈ ਨਾ, ਉਹਨਾਂ ਜ਼ਹਿਰ ਉਹਦੇ ਸਰੀਰ ਵਿੱਚ ਬਣ ਗਿਆ ਸੀ ਕਿਉਂਕਿ ਉਹਦੇ ਦਿਮਾਗ ਨੇ ਮੰਨ ਲਿਆ ਸੀ ਕਿ ਮੈਨੂੰ ਸੱਪ ਲੜ ਗਿਆ। ਜਦੋਂ ਅਸੀਂ ਕਿਸੇ ਵੀ ਚੀਜ਼ ਨੂੰ ਆਪਣੇ ਦਿਮਾਗ ਉੱਤੇ ਲੈ ਲੈਂਦੇ ਹਾਂ ਨਾ, ਤਾਂ ਉਹ ਚੀਜ਼ ਵਾਕਿਆ ਹੀ ਬਣ ਜਾਂਦੀ ਆ। ਜਿਹੜੇ ਲੋਕਾਂ ਨੂੰ ਵਹਿਮ ਹੋ ਜਾਂਦਾ ਕਿ ਮੈਨੂੰ ਚੀਜ਼ਾਂ ਦੀਦੀਆਂ, ਕੋਈ ਅਕਸ ਦਿਸਣਾ, ਇਹ ਉਹ ਆਪਣੀ ਜਗ੍ਹਾ ਕੁਝ ਹੱਦ ਤੱਕ ਸੱਚੇ ਹੁੰਦੇ, ਸਹੀ ਹੁੰਦੇ, ਕਿਉਂਕਿ ਉਹਨਾਂ ਦੇ ਦਿਮਾਗ ਨੇ ਮੰਨ ਲਿਆ ਹੁੰਦਾ ਕਿ ਸਾਨੂੰ ਕੁਝ ਦਿਸਦਾ। ਫਿਰ ਉਹ ਇਸ ਚੀਜ਼ ਦੇ ਵਿੱਚ ਹੋਰ ਅੱਗੇ ਤੋਂ ਅੱਗੇ ਤੋਂ ਜਦੋਂ ਕਿਤੇ ਸਹੀ ਪ੍ਰੋਪਰ ਉਹਨਾਂ ਦਾ ਸਹੀ ਤਰੀਕੇ ਨਾਲ ਇਲਾਜ ਹੋ ਜਾਵੇ, ਮਨੋ ਵਿਗਿਆਨਕ ਵਿਭਾਗ ਵਿੱਚ ਆ ਕੇ ਜਿਹੜੇ ਦਿਮਾਗੀ ਲੋਕਾਂ ਦਾ ਇਲਾਜ ਕਰਦੇ ਆ ਡਾਕਟਰ, ਜੇ ਉਸ ਤਰੀਕੇ ਦੇ ਨਾਲ ਸਭ ਤੋਂ ਉੱਪਰਲੀ ਵਿਧੀ ਉਹਨਾਂ ਦੀ ਹੈਗੀ ਹਿਪਨੋਟਾਈਜ਼ ਕਰਨਾ, ਭਾਵ ਬੰਦੇ ਨੂੰ ਇੱਕ ਕੁਰਸੀ ਦੇ ਉੱਤੇ ਬਿਠਾ ਲੈਂਦੇ ਆ, ਉਹਨੂੰ ਆਪਣੀ ਵਿਧੀ ਦੇ ਨਾਲ ਨਾ ਪਿੱਛੇ ਲੈ ਜਾਂਦੇ ਆ, ਬੰਦਾ ਬੇਹੋਸ਼ ਜਿਹਾ ਹੋ ਜਾਂਦਾ ਜਿੱਦਾਂ ਨੀਂਦ ਵਿੱਚ ਹੋਵੇ, ਅਤੇ ਉਹ ਫਿਰ ਉਹਦੇ ਕੋਲ ਪੁੱਛਦੇ ਆ ਨੀਂਦ ਦੇ ਵਿੱਚ, ਨੀਂਦ ਬੇਹੋਸ਼ੀ ਦੇ ਵਿੱਚ ਕਿ ਤੈਨੂੰ ਕੀ ਨਜ਼ਰ ਆਉਂਦਾ, ਫਿਰ ਉਹ ਉੱਥੇ ਲੈ ਜਾਂਦੇ ਆ ਪਿੱਛੇ, ਕਈ ਕਈ ਸਾਲ ਪਿੱਛੇ ਲੈ ਜਾਂਦੇ ਆ। ਫਿਰ ਉਹਨਾਂ ਦੇ ਵੇਖ ਲਾ ਕੁਛ ਹੈ, ਉਹ ਕਹਿੰਦਾ ਨਹੀਂ ਕੁਛ ਨਹੀਂ ਹੈਗਾ, ਅਤੇ ਫਿਰ ਉਹ ਚੁਟਕੀ ਜਿਹੀ ਮਾਰਦੇ ਆ ਕਿਸੇ ਤਰੀਕੇ ਦੇ ਨਾਲ, ਅਤੇ ਉਹ ਬੰਦਾ ਹੋਸ਼ ਵਿੱਚ ਆ ਜਾਂਦਾ, ਉਹਦੇ ਦਿਮਾਗ ਦੇ ਵਿੱਚੋਂ ਗੱਲ ਨਿਕਲ ਜਾਂਦੀ, ਅਸਲੀਅਤ ਸਾਹਮਣੇ ਆ ਜਾਂਦੀ। ਸੋ ਕਹਿਣ ਤੋਂ ਭਾਵ ਕਿ ਇਹ ਖੇਡ ਸਾਰੀ ਹੈਗੀ ਹੈ ਸਾਡੇ ਦਿਮਾਗ ਦੀ, ਜਿਹੜੀ ਵੀ ਚੀਜ਼ ਸਾਡੇ ਦਿਮਾਗ 'ਤੇ ਚੜ੍ਹ ਗਈ ਸਮਝ ਲਓ ਕਿ ਉਹ ਹੈਗੀ ਹੈ। ਜੇ ਕਿਸੇ ਨੂੰ ਕੋਈ ਕਹਿੰਦਾ ਕਿ ਮੈਨੂੰ ਦੀਦੇ ਆ ਭੂਤ ਪ੍ਰੇਤ, ਤਾਂ ਉਹ ਸੱਚਾ ਹੈ ਕਿਉਂਕਿ ਉਹਨੇ ਮੰਨ ਲਿਆ ਉਸ ਚੀਜ਼ ਨੂੰ, ਉਹਨੂੰ ਨਜ਼ਰ ਆਉਣੇ ਸ਼ੁਰੂ ਹੋ ਗਏ, ਅਕਸ ਮੰਨਣੇ ਸ਼ੁਰੂ ਹੋ ਗਏ। ਅਤੇ ਜਿਹੜਾ ਕਹਿੰਦਾ ਨਾ ਕਿ ਕੁਛ ਵੀ ਨਹੀਂ ਹੈਗਾ, ਉਹਦੇ ਵਾਸਤੇ ਕੁਛ ਨਹੀਂ ਹੈਗਾ ਕਿਉਂਕਿ ਉਹਨੇ ਉਸ ਚੀਜ਼ ਨੂੰ ਮੰਨਿਆ ਹੀ ਨਹੀਂ। ਸੋ ਇਸੇ ਤਰੀਕੇ ਨਾਲ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਜਿਹੜੇ ਪਰਮਾਤਮਾ ਦੇ ਗੁਣਾਂ ਨੂੰ ਗਾਉਂਦਾ ਹੈ ਨਾ, ਉਹਦੇ ਜੀਵਨ 'ਚ ਐਸੀ ਰਹਿਮਤ ਵਰਤ ਜਾਂਦੀ ਹੈ ਕਿ ਉਹ ਫਿਰ ਪਰਮਾਤਮਾ ਦੇ ਸੱਤ ਸਰੂਪ ਦਰਸ਼ਨਾਂ ਨੂੰ ਆਪਣੇ ਨੇਤਰਾਂ ਦੇ ਨਾਲ, ਇਹਨਾਂ ਨੇਤਰਾਂ ਦੇ ਨਾਲ ਅਤੇ ਅੰਤੇਕਰਨ ਦੇ ਨੇਤਰਾਂ ਦੇ ਨਾਲ, ਜਿਹੜੇ ਅਨੁਭਵੀ ਨੇਤਰ ਹੁੰਦੇ ਆ ਉਹਨਾਂ ਦੇ ਨਾਲ ਪਰਮਾਤਮਾ ਦੇ ਦਰਸ਼ਨਾਂ ਨੂੰ ਵੇਖ ਲੈਂਦੇ ਆ, ਉਹਦੀ ਰਹਿਮਤ ਨੂੰ ਵੇਖ ਲੈਂਦੇ ਆ। ਸੋ ਇਹ ਉਹਨਾਂ ਦੇ ਨਾਲ ਹੁੰਦਾ ਜਿਹਨਾਂ ਉੱਤੇ ਗੁਰੂ ਦੀ ਬਖਸ਼ਿਸ਼ ਹੁੰਦੀ, ਜੋ ਬਿਰਲਿਆਂ ਵਿੱਚ ਸ਼ਾਮਿਲ ਹੁੰਦੇ ਆ। ਸੋ ਸਤਿਗੁਰੂ ਪਾਤਸ਼ਾਹ ਰਹਿਮਤ ਕਰਨ, ਇਹਨਾਂ ਵਿਚਾਰਾਂ ਦੇ ਅਨੁਸਾਰ ਸਾਨੂੰ ਚੱਲਣਾ ਆ ਜਾਵੇ, ਤਾਂ ਹੀ ਸਾਡੇ ਲੋਕ ਸੁਖੀਏ, ਪਰ ਲੋਕ ਸੇ ਲੋ ਸਕਦੇ ਆ ਸਵਾ ਗੁਰੂ ਸਵਾਰਿਓ। ਅੱਜ ਦੀ ਇਸ ਵਿਚਾਰ ਦੀਆਂ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਫਿਰ ਸਮਾਪਤੀ ਕਰੀਏ। ਗੁਰਦੇਵ ਬਖਸ਼ਿਸ਼ ਕਰਦੇ ਨੇ, ਭਰਾ ਪੂਰਬ ਜਿਸੇ ਲਿਖਿਆ ਬਿਰਲਾ ਪਾਵੈ ਕੋਈ, ਰਮਣ ਗੁਣ ਗੋਪਾਲ ਕਰਤੇ ਨਾਨਕਾ ਸੱਚ ਜੋਏ। ਸਤਿਗੁਰ ਪਾਤਸ਼ਾਹ ਰਹਿਮ ਕਰਨ, ਵਿਚਾਰਾਂ ਕਰਦੇ ਹਾਂ।